मैं विक्रम दास जी विक्की वो हर साल बड़े प्यारे ने इन्होंने खेडा के बहुत ज्यादा दिलचस्पी है तो तशरीफ लैके आए ने। मैं एक बार फिर स्टेज वालों डिग्गी ते प्यारी जी आया महंत विक्रम दास जी विक्की महंत बलदेव दास जी सिंघेड़ा जिथे भी हो उन्होंने मिलना याद करते ने। हेलो आपकी साइडा जेडिया नोट कर ली है जान पिंडर की जेडी टीम मेरे वीडियो पिंड वाले पासे और कॉलेज वाले पासे जेडी टीम गेट मैदान के जरगड़ी दी पड़ चुकी है कि गबरू आगे बिच मैदाने बेचे पैने नाल बगाने आ यार खुराकें खादियां दे कि कोटी कोटी करते फिरते बुत पंजाबियों दे आ कोटी कोटी करते फिरते बुत पंजाबियों दे पहली कबड्डी वरिंदर नाम है सुनाइन का जरगड़ी की तरफों वरिंदर सिंह की इस वेले कबड्डी पै चुकी है उधर चार जासी ने कि खेडनी कबड्डी बड़ी औखी मित्रों पैंदा मेहनतों की पट्ठी च शरीर चोकना कि कुछ सीखना जे हो गुस्सा काबू रखिए उस्तादा ने तो हमदा वारी वारी टोकना पौनी औखी होंगी सब जान दे कि जिवें पत्थर की कंध च हुंदा किल ठोकना कि बशुवाणी है शिंगार बड़ा औखा मित्रों ढेरियां दे लागे वगाना पुत रोकना कि बशुवाणी है शिंगार बड़ा औखा मित्रों। इधर जोत की कबड्डी इस वेले पै चुकी है खेड मैदान दे इस वेले जोत जरगड़ी वाला वापस परता होया और अगली कबड्डी खेड मैदान दे इस वेले मेरे वीरियो हरचरण सिंह नाम है इस नौजवान का ताकि पिंड है दुनिया भाऊ के नाम के नाल जानती है उधर कहने पिंड भी बजा होया पर खेड मैदान दे इस वेले हरचरण तकीपुरी भाऊ के नाम के नाल जाने जान वाला खिडारी इस वेले खेड मैदान दे पाना हो कबड्डी चारों जासी पूरी दौतबंदी के नाल इस वेले इस नौजवान को डकन की ट्राई की और अंक इस वेले खेड मैदान दे तकीपुरी नौजवान अपनी टीम के लिए यरगड़ी के लिए जोड़ता होया। अगली कबड्डी लवी नाम है खेड मैदान दे लवी पिंड की धरती का जिथों का निका बहुत तकड़ा खिडारी है उसी नगर का इस वेले नौजवान मेरे वीडियो वध्या हुआ कबड्डी पाने के लिए कि बढ़ गया धावी यारो अगी कबड्डी पाने लिए कि हो जाने तैयार जासी कला कला ढाण लिए कि जो तो लग जाता वधिया जा जफा तो दुनिया पैंती नच मित्रों आ कबड्डी खेड है पंजाबियों की मां एक गल सोलह ने सच मित्रों। इधर वरिंदर की कबड्डी पै चुकी है दूजे पासे खेड मैदान दे पिंडर वाला वजिए कैंची लग्या हुआ जोर है वह सुने कि जोर ते जवानी यार उम्र की खेड पई ये हुंदा यारो साना वाला भेड़ पई कि जोर ते जवानी हुंदी उम्र की खेड पई कोठे गुरु वर्ष जलूरे दोनों टीम खेड मैदान दे आ जाण कोठा गुरु वर्ष जलूर ये दोनों टीम खेड मैदान दे आ जाण। इधर जोत कबड्डी पाता होया खेड मैदान दे इस वेले बोलिया हुआ हमला उडान भरी हुई इस नौजवान की उधर चार जासी केड़ा नौजवान लाने गल करेगा समुद्रा नु बन लाने वाली गल और अंक इस वेले मेरे वीरियो जोत पिंडर की टीम के लिए जोड़ता हुआ। अगली कबड्डी तकीपुर पिंड कहने पूर्ण भलवान का पिंड है गल फिर सुचे भलवान की हुई उसे का ग्राई खेड मैदान दे इस वेले तकीपुरी भाऊ खेड मैदान दे इस वेले कबड्डी पाता हुआ दौले के उत्ते कहने बाज उडान भरता कि वक्त वक्रे शौक पंजाबियों के कोई गुरु के खंडे नूं प्यार करता कि कोई फोटो भगत सिंह की खुनवा लैंदा कोई विछड़िआं नूं याद करता कि किसी के दौले ते वटदा शेर कुड़ी किसी के दौले ते बाज उडान भरता कि वक्त वक्रे शौक पंजाबियों के। इधर तकीपुरी यरगड़ी की टीम के लिए इस वेले बहुत तकड़ा अंक जोड़ता होया अगली कबड्डी लवी नाम है सिंधौजन का एक लवी कहने सहोता वाल की धरती का पर इधर खेड मैदान दे इस वेले इस नौजवान की मेरे वीरियो खेड मैदान दे पई हुई कबड्डी पूरी जीदारी दे नाल वधिया होया पर उधर मूहरे होके घेरन की गल कि चूर चकदा पप्पू मूहरे होके घेरदा कि गुटने हथ विच आउंदा लवी वर्गे शेर का लवी वर्गे शेर का। इधर लवी बहुत तकड़ा अंक जोड़ता होया अगली कबड्डी वरिंदर नाम है इस नौजवान का
ਇੱਕ ਡੋਜ਼ਰ ਦਾ ਵਰਿੰਦਰ ਬਾਹਰ ਤੱਕਣਾ, ਇੱਕ ਵਰਿੰਦਰ ਚੌਕਿਆਂ ਵਾਲਾ, ਪਰ ਇੱਧਰ ਜਰਗੜੀ ਦੇ ਵਰਿੰਦਰ ਦੀ ਇਸ ਵੇਲੇ ਕਬੱਡੀ ਪੈ ਚੁੱਕੀ ਹੈ। ਚਾਰੋ ਜਾਫੀਆਂ ਦੇ ਵਿੱਚੋਂ ਲੱਦੀ ਲੱਗਿਆ ਹੈ ਨੌਜਵਾਨ, ਪਰ ਮੁੰਡਾ ਹੱਥ ਨਹੀਂ ਟਿਕਣ ਦੇ ਰਿਹਾ ਕਿ ਮੁੰਡਾ ਰੇਸ਼ਮੀ ਰੁਮਾਲ ਵਰਗਾ ਆ ਮੇਰੇ ਹੱਥਾਂ ਚੋਂ ਤਿਲਕਦਾ ਜਾਵੇ। ਮੁੰਡਾ ਰੇਸ਼ਮੀ ਰੁਮਾਲ ਵਰਗਾ ਸਤਿਕਾਰਯੋਗ ਤਾਰਾ ਸਿੰਘ ਜੀ ਮਾਸਟਰ ਔਰ ਗੁੱਡੂ ਜੀ ਮਾਸਟਰ ਜੀ ਬਹੁਤ ਹੀ ਸਤਿਕਾਰਯੋਗ ਨੇ। ਇੱਧਰ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਪਈ ਹੋਈ ਕਬੱਡੀ ਤੇ ਲੱਗਦਾ ਹੋਇਆ ਜੱਸਾ ਕਿ ਜਦੋਂ ਲੱਗ ਜਾਂਦਾ ਵਧੀਆ ਜਿਹਾ ਜੱਸਾ ਤਾਂ ਦੁਨੀਆ ਬਣਦੀ ਨੱਚ ਮਿੱਤਰੋ। ਕਬੱਡੀ ਖੇਡ ਹੈ ਪੰਜਾਬੀਆਂ ਦੀ ਮਾਂ, ਇਹ ਗੱਲ ਸੋਹਣਾ ਨੇ ਸੱਚ ਮਿੱਤਰੋ। ਇੱਕ ਵਾਰੀ ਦੋਨੋਂ ਟੀਮਾਂ ਦੇ ਨਾਂ ਤੇ ਤਾੜੀ ਮਾਰੋ, ਅੰਕ ਜਿਹੜੇ ਤੁਹਾਡੇ ਨਾਲ ਸਾਂਝੇ ਕਰਦੇ ਆ। ਹਾਈ ਬਾਸਕਟਬਾਲ ਦਾ ਮੈਚ ਬਰਨਾਲਾ ਪੁਲਿਸ ਵਰਸੇ ਜੋਗਾ, ਪਲੀਜ਼ ਦੋਵੇਂ ਟੀਮਾਂ ਗਰਾਊਂਡ 'ਚ ਰਿਪੋਰਟ ਕਰਨ। ਬਰਨਾਲਾ ਪੁਲਿਸ ਵਰਸੇ ਜੋਗਾ। ਹਾਂਜੀ ਹੀਰਾ ਜੀ ਨੋਟ ਕਰ ਲਓ, ਜਰਗੜੀ ਦੀ ਟੀਮ ਇਸ ਮੁਕਾਬਲੇ ਵਿੱਚ ਜਿੱਤ ਚੁੱਕੀ ਹੈ। ਜਰਗੜੀ ਜਿਹੜੀ ਵਿਨ ਕਰ ਚੁੱਕੀ ਹੈ ਜਰਗੜੀ, ਔਰ ਅਗਲਾ ਜਿਹੜਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਕੋਠਾ ਗੁਰੂ ਵਰਸੇ ਜਲੂਰ ਦੀਆਂ ਟੀਮਾਂ ਦੇ ਹੋਣ ਦੇ ਦਰਮਿਆਨ ਹੋਣ ਜਾ ਰਿਹਾ ਹੈ। ਇਹ ਦੋਨੋਂ ਟੀਮਾਂ ਸੈਂਟਰ ਲੈਣ ਦੇ ਉੱਤੇ ਆ ਜਾਣ। ਨਾਲ ਹੀ ਬੇਨਤੀ ਹੈ ਜੋਗਾ ਵਰਸੇ ਰੂੜੇ ਕੇ ਕਲਾਂ, ਫਤਿਹਗੜ੍ਹ ਛੰਨਾ ਵਰਸੇ ਸਾਜਲੀ, ਇਹ ਟੀਮਾਂ ਵੀ ਤਿਆਰ ਹੋ ਜਾਣ। ਇੱਧਰ ਮੈਚ ਬਹੁਤ ਤਕੜਾ ਖੇਡਿਆ ਜਾਣਾ ਹੈ ਕਿ ਖੇਡਣੀ ਕਬੱਡੀ, ਬੰਦਾ ਮਿਹਨਤਾਂ ਦੀ ਪੱਠੀ ਚ ਸਰੀਰ ਜੋਤਣਾ ਕਿ ਕੁਝ ਸਿੱਖਣਾ ਜੇ ਹੋਵੇ, ਗੁੱਸਾ ਕਾਬੂ ਰੱਖੀਏ। ਉਸਤਾਦਾਂ ਨੇ ਤਾਂ ਹੁੰਦਾ ਵਾਰੀ ਵਾਰੀ ਟੋਕਣਾ ਕਿ ਰੇਡ ਪਾਣੀ ਔਖੀ ਹੁੰਦੀ ਸਭ ਜਾਣਦੇ, ਅੱਜ ਮੈਂ ਪੱਥਰ ਦੀ ਕੰਧ ਚ ਹੁੰਦਾ ਕਿਲ ਟੋਕਣਾ ਕਿ ਵਿਸ਼ਵਾਨੀ ਹੈ ਸ਼ਿੰਗਾਰ, ਬੜਾ ਔਖਾ ਮਿੱਤਰੋ ਢੇਰੀਆਂ ਦੇ ਲਾਗੇ ਵਗਾਨਾ ਪੁੱਤ ਰੋਕਣਾ। ਜਲੂਰ ਵਰਸੇ ਜੀ ਕੋਠਾ ਗੁਰੂ ਦੇ ਦਰਮਿਆਨ ਜਿਹੜਾ ਮੇਰੇ ਵੀਰੇ ਮੁਕਾਬਲਾ ਇਸ ਵੇਲੇ ਸ਼ੁਰੂ ਹੋਣ ਜਾ ਰਿਹਾ ਹੈ। ਜੋਗਾ ਵਰਸੇ ਜੀ ਰੂੜੇਂਗੇ, ਜੋਗਾ ਦੀ ਟੀਮ ਆ ਜਾਵੇ, ਰੂੜੇਂਗਿਆਂ ਦੀ ਟੀਮ ਜਿਹੜੀ ਪੁੱਜ ਚੁੱਕੀ ਹੈ। ਇੱਧਰ ਭਾਲੂ ਨੀ ਪੱਪੂ ਨੀ ਜੱਗੇ ਵਰਗੇ ਰੂੜੇਂਗਿਆਂ ਦੇ ਆ ਚੁੱਕੇ ਨੇ। ਇੱਧਰ ਮੁਕਾਬਲਾ ਇਸ ਵੇਲੇ ਸ਼ੁਰੂ ਹੋਣ ਜਾ ਰਿਹਾ ਹੈ ਕਿ ਮਾਂ ਖੇਡ ਕਬੱਡੀ ਦੇ ਸੂਰਜਾਂ ਦੀ ਲਿਸਟ ਲੰਮੀ ਗੁਰਜੀਤ ਗੁਰਲਾਲ ਮੈਂ ਇੱਕ ਕਹਾਂਗੇ ਕਿ ਸਿਰ ਚੜ ਕੇ ਬੋਲੇ ਜਾਦੂ ਦੁੱਲੇ ਤੇ ਕਿੰਨੇ ਦਾ ਜੀ, ਇੱਕ ਭਲਵਾਨ ਖੜੇ ਨੇ ਹਿੱਕਾਂ ਤਣ ਕੇ, ਖੁਸ਼ੀ ਨਿੰਦੀ ਤਾਉ ਇੰਜ ਸਣਕਦੇ ਨੇ ਜਿਵੇਂ ਸੱਜ ਵਿਆਹੀ ਦਾ ਜੂੜਾ ਸਣਕੇ ਕਿ ਸ਼ਿੰਗਾਰ ਬੱਲੇ ਬੱਲੇ ਕਰਵਾਉਂਦੇ ਨੇ। ਇਹ ਗੱਭਰੂ ਲੱਖਾਂ ਦੇ ਕੱਠਾਂ ਤੇ ਕਿ ਕੌਡੀ ਦੇ ਹੀਰੇ ਨਹੀਂ ਮਿਲਣੇ, ਕਦੇ ਮੁੱਲ ਨਹੀਂ ਮਿਲਣੇ ਹੱਟਾਂ ਤੇ, ਆ ਕੌਡੀ ਦੇ ਹੀਰੇ ਨਹੀਂ ਮਿਲਣੇ। ਜਲੂਰ ਦੀ ਟੀਮ ਪਿੰਡ ਵਾਲੇ ਪਾਸੇ, ਔਰ ਦੂਜੇ ਪਾਸੇ ਜਿਹੜੀ ਟੀਮ ਕੋਠਾ ਗੁਰੂ ਦੀ ਉਹ ਕਾਲਜ ਵਾਲੇ ਪਾਸੇ ਆ ਚੁੱਕੀ ਹੈ। ਉੱਧਰ ਬਹੁਤ ਹੀ ਸਤਿਕਾਰਯੋਗ ਤਾਰਾ ਸਿੰਘ ਜੀ ਮਾਸਟਰ ਬਹੁਤ ਪਿਆਰੀ ਸ਼ਖਸੀਅਤ ਨੇ, ਉਹਨਾਂ ਦੇ ਕੋਲ ਸਿੱਖਿਆ ਪ੍ਰਾਪਤ ਕਰ ਰਹੇ ਹਾਂ ਸੰਘੇੜਾ ਕਾਲਜ ਦੇ ਵਿੱਚ। ਹਰਮੇਲ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਨੇ, ਔਰ ਸਾਡਾ ਸੀਪਾ ਵੀਰ ਦੱਸ ਰਿਹਾ ਵੀ ਜਿਹੜੀ ਪਹਿਲਾਂ ਟੀਮ ਆਵੇਗੀ ਉਹਦੀ ਚੋਇਸ ਹੋਵੇਗੀ ਰੇਡ ਜਾਂ ਜਾਫ ਦੀ। ਸੰਘੇੜਾ ਨਗਰ ਕਹਿੰਦੇ ਪੂਰੇ ਪੰਜਾਬ ਭਰ ਦਾ ਪ੍ਰਸਿੱਧ ਨਗਰ ਹੈ ਕਿਉਂਕਿ ਇਸ ਨਗਰ ਨੇ ਬੜੇ ਪਿਆਰੇ ਬਹੁਤ ਵਧੀਆ ਖਿਡਾਰੀ ਪੈਦਾ ਕੀਤੇ ਨੇ। ਖੇਡ ਕਬੱਡੀ ਦੀ ਦੁਨੀਆ ਦੇ ਵਿੱਚ ਨਾਂ ਚੱਲਦਾ ਮੇਰੇ ਵੀਰੋ ਕਿ ਪਹਿਲਾਂ ਜੀ ਦਾ ਮੁੱਲ ਸੀ ਕਬੱਡੀ, ਯਾਰੋ ਖਾਂਦੀ ਸੀ ਬਸ ਖੇਡੋ, ਕਿ ਹੁਣ ਜੋ ਵੀ ਇਹਨੂੰ ਖੇਡੇ ਬਸ ਵਿੱਚ ਨੋਟਾਂ ਦੇ ਖੇਡੇ ਕਿ ਹਾਕਮ ਵਾਲੀ ਆ ਫੜ ਲਈ ਹੁਣ ਰਫਤਾਰ ਕਬੱਡੀ ਨੇ ਕਿ ਪਿੰਡਾਂ ਵਾਲੇ ਗੱਭਰੂ ਬਣਾਤੇ ਸਟਾਰ ਕਬੱਡੀ ਨੇ, ਆ ਪਿੰਡਾਂ ਵਾਲੇ ਮੁੰਡੇ ਬਣਾਤੇ ਸਟਾਰ ਕਬੱਡੀ ਨੇ। ਇੱਧਰ ਬਿੱਲਾ ਜਲੂਰ ਵਾਲਾ ਕਬੱਡੀ ਪਾ ਰਿਹਾ ਹੈ, ਦੂਜੇ ਪਾਸੇ ਕੋਠਾ ਗੁਰੂ ਮਹਾਂਪੁਰਸ਼ਾਂ ਦੀ ਧਰਤੀ ਹੈ, ਉਸੇ ਨਗਰ ਦਾ ਖਿਡਾਰੀ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਪੂਰੀ ਜੀਦਾਰੀ ਦੇ ਨਾਲ ਮੇਰੇ ਵੀਰੇ ਲਾਉਂਦਾ ਹੋ ਜੱਫਾ, ਕੀਤੀ ਹੋਈ ਟਰਾਈ ਪੱਟੀ ਹੋਈ ਖੁੱਚ ਖੇਡ ਮੈਦਾਨ ਦੇ ਵਿੱਚ, ਜੇ ਪੱਟਣੀ ਤੂੰ ਖੁੱਚ ਜਾ ਕੇ ਧਰਮੇ ਤੋਂ ਪੁੱਛ ਕਿ ਸੈਦੋ ਵਾਲੇ ਨਾਲ ਲਿਹਾਜ ਪੂਰੀ ਸਾਡੀ ਸੱਜਣਾ, ਇੰਨੀ ਸੌਖੀ ਨਹੀਂ ਉਹ ਖੇਡਣੀ ਕਬੱਡੀ ਸੱਜਣਾ, ਇੰਨੀ ਸੌਖੀ ਨਹੀਂ ਉਹ ਖੇਡਣੀ ਕਬੱਡੀ ਸੱਜਣਾ। ਅੱਜ ਵੱਡੀਆਂ ਜ਼ਿੰਮੇਵਾਰੀਆਂ ਨੇ, ਉੱਧਰ ਗੁਰਮੀਤ ਸਿੰਘ ਜੀ ਦਿਆਲ ਬਹੁਤ ਹੀ ਸਤਿਕਾਰਯੋਗ ਨੇ, ਵੱਡੀਆਂ ਜ਼ਿੰਮੇਵਾਰੀਆਂ ਦੇ ਰਹੀਆਂ ਨੇ, ਔਰ ਬਲਦੇਵ ਸਿੰਘ ਜੀ ਮਾਨ ਸਾਰਾ ਗ੍ਰਾਮ ਜਿਹੜਾ ਫਸਟ ਟੱਚ ਆ, ਇਹ ਖਿਡਾਰੀ ਵੀ ਜਿਹੜੇ ਨੋਟ ਕਰ ਲੈਣ, ਸਾਰਾ ਗ੍ਰਾਮ ਜਿਹੜਾ ਫਸਟ ਟੱਚ ਹੈ। ਇੱਧਰ ਖੇਡ ਮੈਦਾਨ ਵਿੱਚ ਸੋਏ ਕਾਲਾ ਕੋਠਾ ਗੁਰੂ ਦੀ ਧਰਤੀ ਦਾ ਕਬੱਡੀ ਪਾ ਰਹੇ ਹੈ, ਉੱਧਰ ਚਾਰ ਜਾਫੀ
ਜ਼ਰੂਰ ਪਿੰਡ ਕਾਕੇ ਉਹਨਾਂ ਦਾ ਪਿੰਡ ਆ ਗੱਲ ਭਾਵੇਂ ਕੌਰੀ ਦੀ ਹੋਵੇ ਰਾਜ ਉਹਨਾਂ ਦਾ ਨਾਂ ਚੱਲਦਾ ਨਾਂ ਦਾ ਨਾਂ ਚੱਲਦਾ ਮੇਰੇ ਵੀਰੇ ਗੱਲ ਆਪਾਂ ਸੁਣੇ ਹੁੰਦੀ ਹੈ ਪਰ ਇੱਧਰ ਗੱਗੂ ਨੌਜਵਾਨ ਇਸ ਵੇਲੇ ਅਗਲੀ ਕਬੱਡੀ ਪਾਉਂਦਾ ਹੋਇਆ ਰੂੜੇ ਕੈਂਪ ਦੀ ਟੀਮ ਜਿਹੜੀ ਆ ਚੁੱਕੀ ਹੈ ਜੋਗਾ ਦੀ ਟੀਮ ਖੇਡ ਮੈਦਾਨ ਦੇ ਵਿੱਚ ਆ ਜਾਵੇ ਜੋਗਾ ਵਰਸੀ ਰੂੜੇਕੇ ਦਾ ਜਿਹੜਾ ਅਗਲਾ ਮੁਕਾਬਲਾ ਖੇਡਿਆ ਜਾਣਾ ਹੈ ਫਤਿਹਗੜ੍ਹ ਸੰਨਾ ਵਰਸਿਸ ਸਾਜਲੀ ਔਰ ਜੰਡ ਵਰਸੀ ਗੁਲਮਾ ਇਹ ਟੀਮਾਂ ਜਿਹੜੀਆਂ ਤਿਆਰ ਹੋ ਜਾਣ ਇੱਧਰ ਅੰਨਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕੋਠਾ ਗੁਰੂ ਦੀ ਤਰਫੋਂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਹੇ ਹੈ ਉੱਧਰ ਚਾਰ ਜਾਫੀ ਨੇ ਕੌਰੀ ਹੈ ਇੱਕ ਪਾਸੇ ਸਿੱਖ ਸਰਦਾਰ ਹੈ ਕਿਹੜਾ ਨੌਜਵਾਨ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ ਕਿ ਕੋਈ ਆਖੇ ਬਿੱਟੂ ਮੈਂ ਦੁਗਾਲ ਬਣ ਜਾਵਾਂਗਾ ਕਿ ਕੋਈ ਆਖੇ ਬਾਜੀ ਵਾਂਗੂ ਗੁੱਟ ਤੋਂ ਮਨਾਵਾਂਗਾ ਮੁਕਾਬਲਾ ਜਿਹੜਾ ਸਮਾਪਤ ਹੈ ਜੀ ਕੋਠਾ ਗੁਰੂ ਦੀ ਟੀਮ ਜਿਹੜੀ ਇਸ ਮੁਕਾਬਲੇ ਦੇ ਵਿੱਚ ਜਿੱਤ ਚੁੱਕੀ ਹੈ ਕੋਠਾ ਗੁਰੂ ਦੀ ਜਿਹੜੀ ਟੀਮ ਇਸ ਮੈਚ ਦੇ ਵਿੱਚ ਜਿੱਤ ਚੁੱਕੀ ਹੈ ਉੱਧਰ ਬਹੁਤ ਹੀ ਮਾਨ ਸਤਿਕਾਰਯੋਗ ਸ਼ਖਸੀਅਤਾਂ ਮੰਚ ਦੇ ਉੱਤੇ ਵਿਰਾਜਮਾਨ ਨੇ ਉਹਨਾਂ ਸਾਰੇ ਵੀਰਾਂ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਹੈ ਕਾਲਾ ਪਟਾਲ ਜੀ ਬੜੀ ਪਿਆਰੀ ਆਵਾਜ਼ ਉਸ ਨੌਜਵਾਨ ਦੀ ਬੜੇ ਵਧੀਆ ਬੁਲੰਦ ਆਵਾਜ਼ ਦੇ ਨਾਲ ਮਾਂ ਖੇਡ ਦੀ ਸੇਵਾ ਕੀਤੀ ਹੈ ਨਾਲ ਗੁਰਵਿੰਦਰ ਸਾਡਾ ਵੀਰ ਉਸ ਵੀਰ ਦਾ ਵੀ ਧੰਨਵਾਦ ਹੈ ਹੁਣ ਮੁਕਾਬਲਾ ਜਿਹੜਾ ਜੋਗਾ ਵਰਸਿਜ ਰੂੜੇਕੇ ਦੋਨੋਂ ਗੁਆਂਢੀ ਨਗਰਾਂ ਦਾ ਦੇ ਵਿੱਚ ਖੇਡਿਆ ਜਾਣਾ ਹੈ ਹੈਲੋ ਬਹੁਤ ਬਹੁਤ ਧੰਨਵਾਦ ਆ ਟੀਮਾਂ ਦੀਆਂ ਸਾਈਡਾਂ ਜਿਹੜੀਆਂ ਮੇਰੇ ਵੀਰੇ ਨੋਟ ਕਰ ਲਓ ਰੂੜੇ ਕੈਂਪ ਦੀ ਟੀਮ ਜਿਹੜੀ ਉਹ ਪਿੰਡ ਵਾਲੇ ਪਾਸੇ ਹੈ ਦੂਜੇ ਪਾਸੇ ਜਿਹੜੀ ਟੀਮ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਜੋਗਾ ਦੀ ਹੈ ਇੱਧਰ ਅੰਕ ਇਸ ਵੇਲੇ ਰੂੜੇ ਕੈਂਪ ਦੀ ਟੀਮ ਦੇ ਲਈ ਜੁੜਦਾ ਹੋਇਆ ਜੋਗੇ ਦੀ ਧਰਤੀ ਦਾ ਕਾਲਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਬੋਲਿਆ ਹੋਇਆ ਇੱਕ ਕਾਲਾ ਟੈਨਿਨ ਦੀ ਧਰਤੀ ਦਾ ਇੱਕ ਮੈਨਿਨ ਦੀ ਧਰਤੀ ਦਾ ਇੱਕ ਅਠੂਰ ਦੀ ਧਰਤੀ ਦਾ ਇੱਕ ਹਮੀਦੀ ਦਾ ਕਾਲਾ ਇੱਕ ਗਾਜੀਆਣੇ ਦਾ ਕਾਲਾ ਇੱਕ ਬੀਲੇ ਦਾ ਕਾਲਾ ਇੱਕ ਕਾਂਗੜ ਦਾ ਕਾਲਾ ਇੱਕ ਕਾਲਾ ਮੇਰੇ ਵੀਰੇ ਸੰਭਾਓ ਪਿੰਡ ਦਾ ਪਰ ਇੱਧਰ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਜੋਗੇ ਦੀ ਟੀਮ ਦੇ ਲਈ ਜੁੜਦਾ ਹੋਇਆ ਅੰਕ ਜੋਗਾ ਪਿੰਡ ਕਹਿੰਦੇ ਕਾਮਰੇਡਾਂ ਦਾ ਪਿੰਡ ਹੈ ਹਾਂਜੀ
ਜੋਧਾ ਪਿੰਡ ਕਹਿੰਦੇ ਕਾਮਰੇਡਾਂ ਦਾ ਪਿੰਡ ਹੈ। ਜੰਗੀਰ ਸਿੰਘ ਜੋਧਾ ਦਾ ਬਹੁਤ ਵੱਡਾ ਨਾਮ ਹੈ, ਕੁਸ਼ਨਗਰ ਦੇ ਗੋਲਡੀ ਉਨੀ ਵੱਡੇ ਪਿੰਡ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਪਰ ਇੱਧਰ ਅੰਕ ਇਸ ਵੇਲੇ ਰੂੜੇ ਕੈਂਪ ਦੀ ਟੀਮ ਦੇ ਲਈ ਜੁੜਦਾ ਹੋਇਆ। ਅਗਲੀ ਕਬੱਡੀ ਅਮਨ ਨਾਮ ਹੈ ਇਸ ਨਾਇਮ ਦਾ, ਖੇਡ ਮੈਦਾਨ ਦੇ ਵਿੱਚ ਇਸ ਵੇਲੇ ਭਰੀ ਹੋਈ ਉਡਾਨ ਗੱਭਰੂ ਦੀ। ਉੱਧਰ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਮੂਹਰੇ ਹੋ ਕੇ ਘੇਰਨ ਦੀ ਗੱਲ ਕਰਦਾ ਹੋਇਆ ਪੱਪੂ ਨਾਮ ਹੈ, ਰੂੜੇ ਕੇ ਪਿੰਡ ਹੈ ਇਸ ਨਾਇਮ ਦਾ। ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਅੰਕ ਇਸ ਵੇਲੇ ਜੋਗੇ ਦੀ ਟੀਮ ਦੇ ਲਈ ਜੁੜਦਾ ਹੋਇਆ। ਫਤਿਹਗੜ੍ਹ ਸ਼ਰਮਾ ਸਾਡੇ ਮੁੱਖ ਮਹਿਮਾਨ ਸਰਦਾਰ ਭੋਲਾ ਸਿੰਘ ਜੀ ਵਿਰਕ, ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ, ਚਾਂਦੀ ਪਿੰਡਾਂ 'ਚ ਪਹੁੰਚਣ ਵਾਲੇ ਨੇ। ਮੈਂ ਬੇਨਤੀ ਕਰਦਾ ਸਵਾਗਤੀ ਕਮੇਟੀ ਨੂੰ ਕਿ ਉਹ ਗੇਟ 'ਤੇ ਪਹੁੰਚ ਜਾਣ। ਸਰਦਾਰ ਭੋਲਾ ਸਿੰਘ ਜੀ ਵਿਰਕ, ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ, ਸਵਾਗਤੀ ਕਮੇਟੀ ਨੂੰ ਬੇਨਤੀ ਆ ਵੀ ਉੱਥੇ ਗੇਟ 'ਤੇ ਪਹੁੰਚ ਜਾਣ। ਨਾਲ ਹੀ ਬੇਨਤੀ ਹੈ ਫਤਿਹਗੜ੍ਹ ਸ਼ਰਮਾ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ। ਫਤਿਹਗੜ੍ਹ ਸ਼ਰਮਾ ਵਰਸਿਸ ਸਾਜਲੀ, ਇਹ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ। ਇੱਧਰ ਅਮਨ ਦੀ ਕਬੱਡੀ ਪੈ ਚੁੱਕੀ ਹੈ, ਉੱਧਰ ਚਾਰ ਜਾਫੀ ਰੂੜੇ ਕੇ ਪਿੰਡ, ਪਰ ਪੱਪੂ ਨਾਮ ਹੈ ਇਸ ਨਾਇਮ ਜਾਫੀ ਦਾ। ਮੇਰੇ ਵੀਰੋ ਕੀਤੀ ਹੋਈ ਟਰਾਈ, ਅੰਕ ਇਸ ਵੇਲੇ ਜੋਗੇ ਦੀ ਟੀਮ ਦੇ ਲਈ ਜੁੜਦਾ ਹੋਇਆ। ਇਸ ਤੋਂ ਅਗਲੇ ਮੈਚ ਦੁਲਮਾ ਤੇ ਜੰਡ ਦੋਨੋਂ ਟੀਮਾਂ ਕਾਊਂਟਰ ਦੇ ਵਿੱਚ ਆ ਆਪਣਾ ਹਾਜ਼ਰੀ ਰਵਾਉਣ। ਫਸਟ ਰੇਡ ਫਸਟ ਐਂਟਰ ਕਰਨ ਵਾਲੀ ਟੀਮ ਦੀ ਹੋਵੇਗੀ, ਇਹ ਨੋਟ ਕਰ ਲਿਆ ਜਾਵੇ। ਜੋਗਾ ਜੋਗਾ ਦੀ ਟੀਮ ਜਿਹੜੀ ਇਸ ਮੁਕਾਬਲੇ ਦੇ ਵਿੱਚ ਜਿੱਤ ਚੁੱਕੀ ਹੈ। ਮੈਚ ਜਿਹੜਾ ਖੇਡਿਆ ਜਾਣਾ ਫਤਿਹਗੜ੍ਹ ਸ਼ਰਮਾ ਵਰਸਿਸ ਸਾਂਝਲੀ ਦੀਆਂ ਟੀਮਾਂ ਦਾ ਮੈਚ ਖੇਡਿਆ ਜਾਣਾ, ਬਹੁਤ ਤਕੜਾ ਮੈਚ। ਨਾਲ ਹੀ ਅਗਲਾ ਜਿਹੜਾ ਮੈਚ ਜੰਡ ਵਰਸਿਸ, ਹੁਣ ਜਿਹੜਾ ਮੈਚ ਵਰਸਿਸ ਸਾਂਝਲੀ ਦੀਆਂ ਟੀਮਾਂ ਦਾ ਮੈਚ ਜਿਹੜਾ ਜਲਦੀ ਤੋਂ ਸ਼ੁਰੂ ਕਰਾਓ ਜੀ। ਫਤਿਹਗੜ੍ਹ ਸ਼ਰਮਾ ਵਰਸਿਸ ਸਾਂਝਲੀ ਦੀਆਂ ਟੀਮਾਂ ਦਾ ਮੈਚ ਜਿਹੜਾ ਸ਼ੁਰੂ ਕਰਾਓ। ਫਤਿਹਗੜ੍ਹ ਸ਼ਰਮਾ ਵਰਸਿਸ ਸਾਂਝਲੀ ਦੀਆਂ ਟੀਮਾਂ ਦਾ ਮੈਚ ਖੇਡਿਆ ਜਾਣਾ ਹੈ ਕਿ ਰੋੜਿਆਂ 'ਚ ਖੇਡੀ ਜਾਂਦੀ ਰੋਜਰ 'ਚ ਵਾਰਤੀ, ਘਰ ਪ੍ਰਵਾਸੀਆਂ ਨੇ ਮਿਹਨਤ ਗੁੱਡੀਏ ਦੀ ਅੰਬਰਾਂ ਤੇ ਚਾੜਦੀ, ਸੁੱਖੀ ਸਨ ਦੀ ਵਸਣ ਪੰਜਾਬੀ ਦਰੇਰ ਮਾਲਕਾ, ਖੇਡ ਕਬੱਡੀ ਉੱਤੇ ਰੱਖੀ ਤੂੰ ਮੇਰ ਮਾਲਕਾ। ਫਤਿਹਗੜ੍ਹ ਸ਼ਰਮਾ ਦੀ ਟੀਮ ਹੱਥ ਖੜਾ ਕਰੇ ਵੀ ਕਿੱਧਰਲੇ ਪਾਸੇ ਹੈ। ਫਤਿਹਗੜ੍ਹ ਸ਼ਰਮਾ ਦੀ ਟੀਮ ਮਹਿਲ ਕਲਾਂ ਵਾਲੇ ਪਾਸੇ ਤੇ ਸਾਂਝਲੀ ਦੀ ਟੀਮ ਜਿਹੜੀ ਉਹ ਟੀਮ ਪਿੰਡ ਵਾਲੇ ਪਾਸੇ। ਇੱਕ ਵਾਰ ਫੇਰ ਨੋਟ ਕਰਨਾ ਟੀਮਾਂ ਜੰਡ ਵਰਸਿਸ ਦੁਲਮਾ, ਇਸ ਤੋਂ ਅਗਲਾ ਮੈਚ ਜੰਡ ਦੁਲਮਾ, ਇਹ ਦੋਨੋਂ ਆ ਕੇ ਕਾਊਂਟਰ ਦੇ ਵਿੱਚ ਹਾਜ਼ਰੀ ਲਵਾਉਣ ਦੋਨੋਂ ਟੀਮਾਂ। ਅਗਲਾ ਜਿਹੜਾ ਮੈਚ ਜੰਡ ਵਰਸਿਸ ਦੁਲਮਾ ਦੀਆਂ ਟੀਮਾਂ ਦਾ ਖੇਡਿਆ ਜਾਣਾ ਹੈ ਕਿ ਗੁਰਨਾ ਪੀਰਾਂ ਜਿਸ ਧਰਤੀ ਨੂੰ ਵਸਾਇਆ ਸੀ, ਗੁਰਨਾ ਪੀਰਾਂ ਜਿਸ ਧਰਤੀ ਨੂੰ ਵਸਾਇਆ ਸੀ, ਫਲ ਹੋਰ ਹੀ ਲੱਗ ਗਿਆ, ਇਹ ਬੂਟਾ ਚੰਗਾ ਲਾਇਆ ਸੀ। ਇਸ ਬਾਗ ਦੇ ਮਾਲੀ ਮੈਨੂੰ ਲੱਗਦੇ ਸ਼ੱਕੀ ਆ, ਕਿੱਧਰ ਨੂੰ ਜਾਂਦਾ ਪੰਜਾਬ ਦੇ ਲੋਕੀ ਕਹਿੰਦੇ ਤਰੱਕੀ ਆ, ਕਿੱਧਰ ਨੂੰ ਜਾਂਦਾ ਪੰਜਾਬ ਦੇ ਲੋਕੀ ਕਹਿੰਦੇ ਤਰੱਕੀ ਆ। 7 ਸਾਲਾਂ ਦਾ ਹੋ ਕੇ ਬੱਚਾ ਲਾਰ ਲਾਉਂਦਾ ਏ, 12 ਸਾਲਾਂ ਦਾ ਹੋ ਕੇ ਤਾਂ ਵੈਲੀ ਖਵਾਉਂਦਾ ਏ, ਵੇਖ ਕੇ ਮੁੰਡੇ ਨੇ ਕੱਲਾ ਤੇ ਗੱਡੀ ਰੱਖੀ ਆ, ਕਿੱਧਰ ਨੂੰ ਜਾਂਦਾ ਪੰਜਾਬ ਦੇ ਲੋਕੀ ਕਹਿੰਦੇ ਤਰੱਕੀ ਆ ਤੇ ਲੋਕੀ ਕਹਿੰਦੇ ਤਰੱਕੀ ਆ। 50 ਸਾਲ ਤੋਂ ਉੱਥੇ ਵੱਧ ਕੋਈ ਉਮਰ ਨਾ ਭੋਗਦਾ ਵੀ, ਹਰ ਪਰਿਵਾਰ 'ਚ ਸ਼ਿਕਾਰ ਆ ਕੋਈ ਮਾੜੇ ਰੋਗ ਦਾ ਬਈ, ਗਰੀਬ ਬੰਦੇ ਦੀ ਜਿੰਦ ਤਾਂ ਫਸੀ ਕੜਕੀ ਆ, ਕਿੱਧਰ ਨੂੰ ਜਾਂਦਾ ਪੰਜਾਬ ਤੇ ਕਹਿੰਦੇ ਤਰੱਕੀ ਆ। ਚੰਦਰੇ ਨਸ਼ੇ ਦੀਆਂ ਇੱਥੇ ਵਗਦੀਆਂ ਨਹਿਰਾਂ ਨੇ, ਹਰ ਚੀਜ਼ ਵਿੱਚ ਇੱਥੇ ਲੋਕੀ ਖਾਂਦੇ ਯਾਰਾਂ ਨੇ, ਤੇ ਗਲੀ ਗਲੀ ਖੁੱਲੀ ਚਿੱਟੇ ਦੀ ਹੱਟੀ ਆ, ਕਿੱਧਰ ਨੂੰ ਜਾਂਦਾ ਪੰਜਾਬ ਤੇ ਲੋਕੀ ਕਹਿੰਦੇ ਤਰੱਕੀ ਆ, ਤੇ ਲੋਕੀ ਕਹਿੰਦੇ ਤਰੱਕੀ ਆ। ਕਿ ਸੱਚ ਕੌੜਾ ਹੁੰਦਾ ਏ, ਸ਼ੇਰ ਦੀ ਮਨ ਨੂੰ ਭਾਉਂਦਾ ਨੀ, ਅਮਨ ਲੋਕੋ ਵਾਲੇ ਨੂੰ ਕੁਝ ਲਿਖਣਾ ਆਉਂਦਾ ਨੀ, ਲੈ ਕੇ ਕੁੰਡਲਾਂ ਵਾਲੇ ਦਾ ਨਾਂ ਤੇ ਕਲਮ ਚੱਕੀ ਆ, ਕਿੱਧਰ ਨੂੰ ਜਾਂਦਾ ਪੰਜਾਬ ਤੇ ਲੋਕੀ ਕਹਿੰਦੇ ਤਰੱਕੀ ਆ ਤੇ ਲੋਕੀ ਤਰੱਕੀ ਆ। ਲਓ ਖੇਡ ਦੇ ਮੈਦਾਨ ਦੇ ਵਿੱਚ ਕਿ ਕਤਾਰ ਤਾਂ ਹਰ ਕੋਈ ਪਾ ਲੈਂਦਾ, ਕਤਾਰ ਤਾਂ ਹਰ ਕੋਈ ਪਾ ਲੈਂਦਾ, ਪਰ ਪੜ੍ਹਨਾ ਔਖਾ ਏ, ਮੰਜ਼ਿਲ ਵੀ ਰੱਬ ਦੇ ਦਿੰਦਾ ਪਰ ਖੜਨਾ ਔਖਾ ਏ। ਜੇ ਧਰਤੀ ਨੂੰ ਭੁੱਲ ਜਾਂਦਾ ਅਸਮਾਨ ਵਿੱਚ ਟਿਕਦਾ ਨੀ ਚਿਰ ਬਾਲਾ, ਤੇ ਨਾ ਜੱਗ ਤੇ ਬਣਾਉਣਾ ਨੀ ਸੁਖਾਲਾ, ਤੇ ਲੱਕ ਟਵਾਟੀ ਏਟ ਵਾਲੀ ਕਿੱਥੋਂ ਜੰਮ ਦੂ ਭਿੰਡਰਾਂ ਵਾਲਾ, ਲੱਕ ਟਵਾਟੀ ਏਟ ਵਾਲੀ ਕਿੱਥੋਂ ਜੰਮ ਦੂ ਭਿੰਡਰਾਂ ਵਾਲਾ। ਨਾਲ ਹੀ ਦੁਲਮਾ ਵਰਸਿਸ ਜੰਡ ਦੀਆਂ ਟੀਮਾਂ ਜਿਹੜੀਆਂ ਗਰਾਊਂਡ 'ਚ ਆ ਜਾਣ।
ਦੁਲਮਾ ਵਰਸੇ ਜੇ ਜੰਡ ਦਾ ਮੈਚ ਖੇਡੇ ਜਾਣਾ ਦੁਲਮਾ ਤੇ ਜੰਡ ਤੇ ਮੰਨੇ ਆਏ ਬਿੱਲੋ ਸਾਡਾ ਏਰੀਆ ਫਰੀਦਕੋਟ ਸਿੱਧੇ ਸਾਦੇ ਮੰਨੇ ਨਾ ਮਨਾਂ ਚ ਕੋਈ ਖੋਟ ਇਹ ਗੱਲ ਸੱਚੀ ਜਾ ਰਹੀ ਭਰਾ ਕਿਸੇ ਦਾ ਨਾ ਪਾਣੀ ਪਲਾ ਵਿੱਚ ਦੁੱਧ ਪਾਣੀ ਛਾਂ ਦਿੰਦੇ ਆ ਸਾਨੂੰ ਘੋੜੀਆਂ ਤੇ ਕੁੜੀਆਂ ਦੀ ਲੜੀ ਅਸੀਂ ਡੁਗਰੀ ਤੇ ਫੁਗਰੀ ਪਛਾਣ ਸਰਦਾਰ ਭੋਲਾ ਸਿੰਘ ਜੀ ਵਰਕ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਚੰਦ ਹੀ ਮਿੰਟਾਂ 'ਚ ਸਾਡੇ ਦਰਮਿਆਨ ਪਹੁੰਚਣ ਵਾਲੇ ਨੇ ਸਵਾਗਤੀ ਕਮੇਟੀ ਡੇਰਾ ਚਾਂਗਲੀ ਪਹੁੰਚਣਾ ਡੇਰਾ ਚਾਂਗਲੀ ਪਹੁੰਚ ਚੁੱਕੀ ਆ ਤੇ ਹਮੀਦੀ ਦੀ ਟੀਮ ਵੀ ਆ ਕੇ ਹਾਜ਼ਰੀ ਲਵਾਵੇ ਇਸ ਤੋਂ ਅਗਲੀਆਂ ਟੀਮਾਂ ਕੰਗਣਵਾਲ ਵਰਸਿਜ਼ ਟੁੱਡੀ ਕੇ ਚੌਦਵਾਂ ਮੈਚ ਆ ਜਿਹੜਾ ਕੰਗਣਵਾਲ ਵਰਸਿਜ਼ ਟੁੱਡੀ ਕੇ ਇਹ ਨੋਟ ਕਰ ਲਿਆ ਜਾਵੇ ਲਓ ਫੇਰ ਦੇ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ ਇੱਕ ਪਾਸੇ ਸਾਡਾ ਵੀਰ ਚਾਟਾ ਤੰਮੇ ਵਾਲੀਆਂ ਕਹਿੰਦੇ ਇਹ ਵੀ ਮੇਰੀ ਵੀਰ ਮੇਰੇ ਸਾਥੀ ਗਵਾਂਢੀ ਪਿੰਡ ਦਾ ਇਸ ਵੀਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਲਓ ਸਾਹਮਣੇ ਇੱਕ ਪਾਸੇ ਕਹਿੰਦੇ ਚਾਰ ਜਾਫੀ ਨੇ ਲਓ ਨਾਈਆਂ ਨੂੰ ਫਤਿਹਗੜ੍ਹ ਸ਼ਰਨਾ ਵਾਲਾ ਨਾਈਆਂ ਨੂੰ ਨੰਬਰ ਦਾ ਵਾਧਾ ਕਰਦਾ ਹੋਇਆ ਇੱਕ ਪਾਸੇ ਕਹਿੰਦੇ ਸਾਜਲੀ ਪਿੰਡ ਜਿੱਥੋਂ ਨੇ ਕਹਿੰਦੇ ਵਜਨੀ ਕਬੱਡੀ ਦੇ ਬੀਕੇ ਵਰਗੇ ਨਾਈਆਂ ਵਧੀਆ ਇੱਕ ਪਾਸੇ ਸਾਂਝਲੀ ਪਿੰਡ ਹੈ ਲਓ ਦੂਜੇ ਪਾਸੇ ਨਾਈਆਂ ਕਬੱਡੀ ਪਾ ਰਿਹਾ ਹੈ ਤੇ ਤਿੰਨ ਜਾਫੀ ਨੇ ਖੇਡ ਦੇ ਮੈਦਾਨ ਦੇ ਵਿੱਚ ਕਿ ਖੇਡ ਦੇ ਮੈਦਾਨਾਂ ਵਿੱਚ ਬਾਜ ਵਾਂਗੂ ਬੁੱਕਦਾ ਹੈ ਤਕੜੇ ਜੇ ਜਾਫੀਆਂ ਤੋਂ ਘੱਟ ਰੁਕਦਾ ਮੈਚ ਸਮਾਪਤ ਚੱਲਦੇ ਮੈਚ ਦੇ ਵਿੱਚ ਟੀਮ ਨਸੀ ਵੀਰ ਕਿਹੜੀ ਜੇਤੂ ਹੈ ਸਾਜਲੀ ਦੀ ਟੀਮ ਜਿਹੜੀ ਇਸ ਮੈਚ ਦੀ ਜੇਤੂ ਟੀਮ ਹੈ ਜੀ ਨੋਟ ਕਰ ਲਓ ਸਾਜਲੀ ਦੀ ਟੀਮ ਨੇ ਮੁਕਾਬਲਾ ਜਿਹੜਾ ਜਿੱਤ ਲਿਆ ਹੈ ਅਗਲਾ ਜਿਹੜਾ ਮੈਚ ਜੰਡ ਵਰਸੇ ਦਲਮਾ ਦਾ ਮੈਚ ਖੇਡਿਆ ਜਾਣਾ ਦਲਮਾ ਵਰਸੇ ਦਲਮਾ ਨੀ ਦੁਲਮਾ ਜੰਡ ਵਰਸੇ ਦੁਲਮਾ ਜੰਡ ਦਾ ਮੈਚ ਜਿਹੜਾ ਹੁਣ ਖੇਡਿਆ ਜਾਣਾ ਦੁਲਮਾ ਵਰਸੇ ਜੰਡ ਜੰਡ ਨਾਲ ਹੀ ਅਗਲਾ ਜਿਹੜਾ ਮੈਚ ਅਨਾਉਂਸ ਕਰ ਦੋ ਜੀ ਡੇਰਾ ਚਾਂਗਲੀ ਵਰਸੇ ਹਮੀਦੀ ਹਮੀਦੀ ਦੀ ਟੀਮ ਆ ਕੇ ਸਾਡੇ ਕੋਲ ਰਿਪੋਰਟ ਕੀਤੀ ਡੇਰਾ ਚਾਂਗਲੀ ਪਹੁੰਚ ਚੁੱਕੀ ਹੈ ਡੇਰਾ ਚਾਂਗਲਾ ਵਰਸੇ ਹਮੀਦੀ ਦੀਆਂ ਟੀਮਾਂ ਵੀ ਗ੍ਰਾਂਡ ਪੈਜਨ ਡੇਰਾ ਚਾਂਗਲੀ ਵਰਸੇ ਹਮੀਦੀ ਦਾ ਅਗਲਾ ਮੈਚ ਖੇਡਿਆ ਜਾਣਾ ਹੈ ਜੰਡ ਦੀ ਟੀਮ ਪਲਵਾਨ ਹੱਥ ਖੜਾ ਕਰੇਗੀ ਕਿੱਧਰਲੇ ਪਾਸੇ ਹੈ ਜੰਡ ਦੀ ਟੀਮ ਕਹਿੰਦੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੁੱਜੀ ਹੈ ਤੇ ਦੂਜੇ ਪਾਸੇ ਟੀਮ ਕਹਿੰਦੇ ਇਹਦੀ ਮੇਰੀ ਵੀਰੀ ਉਹ ਵਧੀਆ ਟੀਮ ਹੈ ਇੱਕ ਪਾਸੇ ਕਹਿੰਦੇ ਕਿ ਨੀ ਤੂੰ ਸ਼ਹਿਰ ਜਗਰਾਵਾਂ ਉੱਤੇ ਕਹਿਰ ਸੁੱਟਿਆ ਚੰਗਾ ਭਲਾ ਵੱਸਦਾ ਸੀ ਕਿਉਂਕਿ ਮੈਂ ਵੀਤ ਲੁੱਟਿਆ ਹੈ ਇੱਕ ਪਾਸੇ ਕਹਿੰਦੇ ਲੁਧਿਆਣੇ ਜ਼ਿਲ੍ਹੇ ਦੀ ਟੀਮ ਹੈ ਕਿ ਜ਼ਿਲ੍ਹਾ ਲੁਧਿਆਣਾ ਮੇਰਾ ਕਿਉਂਕਿ ਟਿਕਾਣਾ ਮੇਰਾ ਹੋਵੇਗੀ ਤੂੰ ਚੰਡੀਗੜ੍ਹ ਪੜ੍ਹਦੀ ਇੱਕ ਪਾਸੇ ਪਹਿਲੀ ਕਬੱਡੀ ਕਹਿੰਦੇ ਦੁਲਮਾ ਵਾਲੇ ਨੌਜਵਾਨ ਦੀ ਪੈਂਦੀ ਹੈ ਇੱਕ ਪਾਸੇ ਚਾਰ ਜਾਫੀ ਕਹਿੰਦੇ ਜੰਡ ਵਾਲੇ ਹੁਣ ਪਤਾ ਲੱਗਣਾ ਵੀ ਕਿਹੜੇ ਨੌਜਵਾਨ ਨੇ ਜੱਫਾ ਲਾਉਣਾ ਹੈ ਲਓ ਜੰਡ ਪਿੰਡ ਕਹਿੰਦੇ ਦੁਨੀਆਂ ਦਾ ਮੇਰੀ ਵੀਰੋ ਵਧੀਆ ਇਹ ਨੌਜਵਾਨ ਜਾਫੀ ਜੰਡਾ ਵਾਲਾ ਜੱਫਾ ਲਾਉਣ ਦੀ ਕਰਦਾ ਫਿਰ ਟਰਾਈ ਤੇ ਪੁਆਇੰਟ ਅਗਲੀਆਂ ਜੇਤੂ ਟੀਮਾਂ ਨੋਟ ਕਰ ਲੈਣ ਕਿ ਲਾਸਟ ਜਦੋਂ 15ਵਾਂ ਮੈਚ ਹੋਵੇਗਾ ਉਸ ਟਾਈਮ ਅਸੀਂ ਸੈਕਿੰਡ ਰਾਊਂਡ ਦੀਆਂ ਟਾਈਆਂ ਕੱਢ ਦੇਣੀਆਂ ਨੇ ਤੇ ਜਿੱਥੋਂ ਵੀ ਐਂਟਰੀ ਹੈ ਪਲੇਅਰਾਂ ਦੇ ਆਉਣ ਵਾਲੀ ਉੱਥੇ ਤੁਸੀਂ ਇਕੱਠੇ ਹੋ ਸਕਦੇ ਐਂਟਰੀ ਟਾਈਆਂ ਵੇਲੇ ਸੈਕਿੰਡ ਰਾਊਂਡ ਦੀਆਂ ਟਾਈਆਂ ਵੇਲੇ ਨਾਲ ਹੀ ਪਾਣੀ ਜਿਹੜਾ ਗ੍ਰਾਂਡ ਦੇ ਵਿੱਚ ਪਹੁੰਚਦਾ ਕਰ ਦੋ ਜੀ ਪਾਣੀ ਸਾਡੇ ਵੀਰ ਨੂੰ ਬੇਨਤੀ ਹੈ ਕਿ ਕੁੱਖ ਵਿੱਚ ਧੀ ਤੇ ਧਰਤੀ 'ਚ ਪਾਣੀ ਨਾ ਸਾਂਭੇ ਤਾਂ ਖਤਮ ਕਹਾਣੀ ਪਾਣੀ ਜਿਹੜਾ ਗ੍ਰਾਂਡ ਦੇ ਵਿੱਚ ਪਹੁੰਚਦਾ ਕਰ ਦੋ ਲਓ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਕਹਿੰਦੇ ਲਾਲ ਨਿਕਰ ਕਿ ਸਰੋਂ ਜੀ ਤੱਕ ਇੱਕ ਪਾਸੇ ਦੇਖੋ ਵੀ ਨਾ ਜਾਂਦਾ ਉੱਚਾ ਲੰਮਾ ਕੱਟ ਕਿ ਉੱਚਾ ਲੰਮਾ ਕੱਟ ਜਾਣ ਇਹਦੇ ਵਿੱਚ ਜਲਾਏ ਕਪੂਰਥਲਾ ਰੇਡ ਪੂਰੀ ਖੜੀ ਲੋਕੀ ਤੈਨੂੰ ਕਹਿੰਦੇ ਹੱਥ ਲਾ ਕੇ ਭਾਜਾ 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 ਇਹ ਕੋਈ ਹੋਰ ਨੀ ਯਾਰ ਉਹ ਕਾਲੇ ਸੰਘਿਆਂ ਦਾ ਤਾਜਾ ਹੈ ਕਹਿੰਦੇ ਕਾਲੇ ਸੰਘਿਆਂ ਦਾ ਤਾਜਾ ਦੁਨੀਆਂ ਦਾ ਪ੍ਰਸਿੱਧ ਹੈ ਪਰ ਆਹ ਖਿਡਾਰੀ ਕਹਿੰਦੇ ਤਾਜਾ ਨੌਜਵਾਨ ਕਬੱਡੀ ਪਾਉਂਦਾ ਹੋਇਆ ਪਰਫੈਕਟ ਜਾਫੀਆਂ ਦੇ ਵੀ ਜੁੜਦਾ ਹੋਇਆ ਨੰਬਰ ਜਿਹੜਾ ਜਾਣਦਾ ਆਹ ਖਿਡਾਰੀ ਦਾ ਕਹਿੰਦੇ ਬੱਦੋਵਾਰ ਪਿੰਡ ਆ ਮੇਰੀ ਵੀਰੋ ਜਦੋਂ ਆਪਾਂ ਲੁਧਿਆਣੇ ਸ਼ਹਿਰ ਨੂੰ ਜਾਂਦੇ ਹਾਂ ਜਗਰਾਉਂ ਤੋਂ ਤਾਂ ਬੱਦੋਵਾਲ ਪਿੰਡ ਜਿਹੜਾ ਰਾਹ ਦੇ ਵਿੱਚ ਆਉਂਦਾ ਹੈ ਲਓ ਸ਼ੇਰੂ ਬੱਦੋਵਾਲ ਦਾ ਕਬੱਡੀ ਪਾ ਰਿਹਾ ਹੈ ਪਹਿਲੀ ਵੇਰ ਕਹਿੰਦੇ 55 ਕਿਲੋ ਭਾਰ ਦੇ ਵਰਗ ਦੇ ਵਿੱਚ ਸੁਣਾਈਆਂ ਨੂੰ ਖੇਡਦੇ ਨੂੰ ਵੇਖਿਆ ਤਾਂ ਨਵਾਨੀ ਸਰਾਵਾਂ ਵਾਲੀ ਨਾਲ ਬੱਲੇ ਬੱਲੇ ਕਰਵਾਈ ਇਸ ਖਿਡਾਰੀ ਨੇ ਲਓ ਬੱਦੋਵਾਲ ਦਾ ਸ਼ੇਰੂ ਨੰਬਰ ਦਾ ਜਿਹੜਾ ਵਾਧਾ ਕਰਦਾ ਹੋਇਆ ਲਓ ਇੱਕ ਪਾਸੇ ਕਹਿੰਦੇ ਨੌਜਵਾਨ ਨੰਬਰ ਦਾ ਜਿਹੜਾ ਵਾਧਾ ਕਰਦਾ ਹੋਇਆ ਤੇ ਪੁਆਇੰਟ ਰੇਡਰ ਦੇ ਲਈ ਜੁੜਦਾ
ਚਾਰਵੇਂ ਇੰਡੋਰੀਅਰ ਨਾ ਜੰਡ ਵਾਲਿਆ ਪਾ ਕਬੱਡੀ ਨਾਲ ਹੀ ਅਗਲੀਆਂ ਜੇ ਦੋਵੇਂ ਟੀਮਾਂ ਆਈਆਂ ਤਾਂ ਹੱਥ ਖੜਾ ਕਰਦੇ ਨਾਲ ਹੀ ਜਿੰਨੇ ਵੀ ਬੁਲਾਰੇ ਪੁੱਜੇ ਆ ਸਾਡਾ ਵੀਰ ਕਾਲਾ ਬਨਾਲ ਨਿੰਮਾ ਸੇਖੇ ਵਾਲਾ ਦੀਪੂ ਭੁੰਦੜ ਵਾਲਾ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਬੁਲਾਰੇ ਨੇ ਨਾਲ ਹੀ ਸਾਡਾ ਵੀਰ ਭਗਵਾਨ ਜਿਹਦੇ ਸੱਦੇ ਤੇ ਅੱਜ ਦਾਸ ਨੂੰ ਬੋਲਣ ਦਾ ਮੌਕਾ ਮਿਲਿਆ ਹੈ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਨਾਲ ਹੀ ਸਾਡਾ ਵੀਰ ਸੀਪਾ ਕਹਿੰਦੇ ਵਿਸ਼ੇਸ਼ ਤੌਰ ਤੇ ਕੁੰਡਲਾਂ ਦੇ ਕਬੱਡੀ ਕੱਪ ਤੇ ਮਾਣ ਕੀਤਾ ਜਾਣਾ ਹੈ 31 ਤੇ 1 ਤਰੀਕ ਮੱਛਰ ਜ਼ਿਲ੍ਹੇ ਦੇ ਵਿੱਚ ਕੁੰਡਲਾ ਪਿੰਡ ਦੀ ਹੈ ਤੇ 1 ਬੋਧੇ ਕਹਿੰਦੇ ਆਲਮ ਵਾਲੇ ਦੇ ਕਬੱਡੀ ਕੱਪ ਦੇ ਵੀ ਮੋਟਰਸਾਈਕਲ ਦੇ ਉੱਤੇ ਜਾਣੇ ਆ ਕਬੱਡੀ ਓਪਨ ਦੇ ਵਿੱਚ ਬੈਸਟ ਰੇਡਰ ਤੇ ਬੈਸਟ ਯਾਫੀ ਨੂੰ ਲਓ ਨਿੱਕੀ ਉਮਰ ਮੇਰੀ ਵੀਰਿਓ ਪਰ ਵੱਡੇ ਵਜਨ ਦਾ ਖੇਡੇ ਦਾ ਇਹਨਾਂ ਯਾਰ ਸ਼ਕੀਨ ਇੱਕ ਪਾਸੇ ਸ਼ੇਰੂ ਬੰਦੋਵਾਲ ਦਾ ਤੇ ਪੁਆਇੰਟ ਰੇਡਰ ਦੇ ਲਈ ਜਰਦਾ ਹੋਇਆ ਨਾਇਣ ਬੈਕ ਵੱਜੇ ਆਉਂਦਾ ਹੈ ਰਸੂਲਪੁਰ ਦੇ ਕਾਲੂ ਦੇ ਬਾਂਦਰਾ ਕਿ ਮਸਤਾਂ ਦੇ ਤੌਰ ਤੇ ਨੂੰ ਲੋਕ ਜਾਣਦੇ ਮਸਤਾਂ ਦੇ ਤੌਰ ਤੇ ਨੂੰ ਲੋਕ ਜਾਣਦੇ ਖੇਡ ਇਹਦੀ ਦਾ ਆਨੰਦ ਲੋਕੀ ਰੱਜ ਰੱਜ ਮਾਣਦੇ ਛੇਤੀ ਕਿਤੇ ਦਾ ਲੋਕੋ ਕਿਸੇ ਕੋਲੋਂ ਨਹੀਂ ਜਾਂਦਾ ਫੜਿਆ ਰਸੂਲਪੁਰ ਦੇ ਕਾਲੂ ਦਾ ਨਾਂ ਬੱਚੇ ਬੱਚੇ ਦੀ ਜਵਾਨ ਤੇ ਚੜਿਆ ਹੈ ਰਸੂਲਪੁਰ ਦੇ ਕਾਲੂ ਦਾ ਨਾਂ ਹੁਣ ਬੱਚੇ ਬੱਚੇ ਦੀ ਜਵਾਨ ਤੇ ਚੜਿਆ ਹੈ ਰਸੂਲਪੁਰ ਦੇ ਕਾਲੂ ਦਾ ਨਾਂ ਕਹਿੰਦੇ ਦੁਨੀਆਂ ਦੇ ਵਿੱਚ ਚੱਲਦਾ ਮੇਰੀ ਵੀਰੇ ਮਾਸਤਾਂ ਦੇ ਤੌਰ ਤੇ ਜਾਣਾ ਜਾਂਦਾ ਹੈ ਲਓ ਇੱਕ ਪਾਸੇ ਕਹਿੰਦੇ ਲਾਡੀ ਕੇ ਦਾ ਮਾਣ ਵੀ ਮਾਸਤਾਂ ਦੇ ਤੌਰ ਤੇ ਜਾਣਾ ਜਾਂਦਾ ਖੁਸ਼ੀਆਂ ਦਾ ਬੀਤਾ ਵੀ ਮਾਸਤਾਂ ਦੇ ਤੌਰ ਤੇ ਜਾਣਾ ਜਾਂਦਾ ਹੈ ਪਰ ਡਬਲ ਟੱਚ ਹੋ ਚੁੱਕਿਆ ਹੈ ਕਿ ਯਾਰ ਯਾਰ ਦੀ ਉਦੋਂ ਟੁੱਟ ਜਾਵੇ ਜਦੋਂ ਉਂਗਲ ਬਗਾਨੇ ਨੂੰ ਲੰਘ ਜਾਵੇ ਰੇਡਰ ਤਕੜਾ ਹੋਵੇ ਚਾਹੇ ਮਾੜਾ ਡਬਲ ਟੱਚ ਹੋ ਤੂੰ ਭੱਜ ਜਾਵੇ ਡਬਲ ਟੱਚ ਹੋ ਤੂੰ ਭੱਜ ਜਾਵੇ ਪੁਆਇੰਟ ਜਿਹੜਾ ਰੇਡਰ ਦੇ ਲਈ ਕਰਦਾ ਹੋਇਆ ਕਾਲਾ ਸਾਡਾ ਵੀਰ ਕੰਬੇ ਆਣੀਆਂ ਫੈਸਲੇ ਕਰਦਾ ਵੀ ਪੁਆਇੰਟ ਰੇਡਰ ਦਾ ਹੈ ਇੱਕ ਪਾਸੇ ਵੇਖੋ ਵੀ 3 ਜਾਫੀ ਨਹੀਂ ਜੰਡ ਵਾਲੇ ਤੇ ਹਲਕਾ ਟੱਚ ਲਾਇਆ ਨੌਜਵਾਨ ਨੇ ਤੇ ਪੁਆਇੰਟ ਜਿਹੜਾ ਰੇਡਰ ਦੇ ਲਈ ਜੁੜਦਾ ਹੋਇਆ ਹੈ ਚੱਲੋ ਨੌਜਵਾਨਾਂ ਆਹ ਖਿਡਾਰੀ ਦੀ ਜੇ ਗੇਮ ਵਧੀਆ ਲੱਗ ਰਹੀ ਤਾਂ ਦਰਸ਼ਕੋ ਇੱਕ ਵਾਰੀ ਜ਼ੋਰ ਦੇ ਨਾਲ ਤਾੜੀਆਂ ਮਾਰੋ ਪਤਾ ਲੱਗੇ ਵੀ ਸੰਘੇੜੇ ਦਾ ਜਿਹੜਾ ਹੈ ਵਾਕਈ ਕਬੱਡੀ ਕੱਪ ਖਿਡਾਰੀਆਂ ਨੂੰ ਪਿਆਰ ਕਰਦਾ ਹੈ 17-18 ਸਾਲ ਦੀ ਉਮਰ ਅੱਜ ਖਿਡਾਰੀ ਦੀ ਕਹਿੰਦੇ ਪਿਛਲੇ ਸੀਜ਼ਨ ਕਬੱਡੀ 60 ਕਿਲੋ ਭਾਰ ਦੇ ਵਿੱਚ ਬੱਲੇ ਬੱਲੇ ਕਰਵਾਈ ਪਰ ਐਤਕੀ ਜਿਹੜੀ 55 ਐਤਕੀ 75 ਕਿਲੋ ਭਾਰ ਹਾਂਜੀ ਬਈ ਬਾਸਕਟਬਾਲ ਦੇ ਗਰਾਊਂਡ ਦੇ ਵਿੱਚ ਪਾਣੀ ਦਾ ਪ੍ਰਬੰਧ ਕਰੋ ਸੱਤੀ ਨੂੰ ਬੇਨਤੀ ਹੈ ਵੀ ਉੱਥੇ ਪਾਣੀ ਲੈ ਕੇ ਜਾਓ ਬਾਸਕਟਬਾਲ ਦੇ ਗਰਾਊਂਡ ਦੇ ਵਿੱਚ ਲਓ ਖੇਡ ਦੇ ਮੈਦਾਨ ਦੇ ਵਿੱਚ ਇੱਕ ਬੜੀ ਖੁਸ਼ੀ ਦੀ ਗੱਲ ਆ ਵੀ ਬੱਦੋਵਾਲ ਦੀ ਟੀਮ ਜ਼ਿਲ੍ਹਾ ਲੁਧਿਆਣਾ ਚੋਂ ਪਹੁੰਚੀ ਆ ਉਹ ਮੁੰਡੇ ਜਿਹੜੇ ਖੇਡਣੇ ਨੇ ਉਹਨਾਂ ਦੀ ਭੂਆ ਵੀ ਸਟੇਜ ਤੇ ਵਿਰਾਜਮਾਨ ਨੇ ਬੀਬੀ ਸੁਖਜੀਤ ਕੌਰ ਸੁੱਖੀ MC ਨੇ ਸਾਡੇ ਉਹਨਾਂ ਦੇ ਪੇਕੇ ਪਿੰਡ ਵੀ ਬੱਦੋਵਾਲ ਆ ਸੋ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ ਨਾਲ ਹੀ ਸਾਡਾ ਵੀਰ ਨਿੰਮਾ ਸੇਖੇ ਵਾਲਾ ਵੀ ਗਰਾਊਂਡ ਤੇ ਆ ਜਾਏ ਨਿੰਮਾ ਸੇਖੇ ਵਾਲਾ ਵਧੀਆ ਬੁਲਾਰਾ ਇਸ ਏਰੀਏ ਦਾ ਅਸੀਂ ਧੰਨਵਾਦ ਕਰਦੇ ਹਾਂ ਲਓ ਦਰਸ਼ਕਾਂ ਨੇ ਮੇਰੀ ਵੀਰਿਓ ਚੀਕਾਂ ਮਾਰੀਆਂ ਦਰਸ਼ਕੋ ਚੀਕਾਂ ਨਹੀਂ ਮਾਰਨੀਆਂ ਆਪਾਂ ਤਾੜੀਆਂ ਨਾ ਇਹਨਾਂ ਖਿਡਾਰੀਆਂ ਦਾ ਜਿਹੜਾ ਮਾਣ ਕਰਦਾ ਸਮਾਂ ਮੇਰੀ ਵੀਰਿਓ ਬੀਤਿਆ ਮੈਚ ਜਿਹੜਾ ਸਮਾਰਤ ਮੈਚ ਦੀ ਜਿਹੜੀ ਸਮਾਰਤੀ ਚੱਲਦੇ ਮੈਚ ਦੇ ਵਿੱਚ ਤੋਲਵਾਂ ਦੀ ਟੀਮ ਨੇ ਮੁਕਾਬਲਾ ਜਿਹੜਾ ਜਿੱਤ ਲਿਆ ਹੈ 7.5 ਪੁਆਇੰਟ ਨੇ ਤੋਲਵਾਂ ਤੇ 7 ਪੁਆਇੰਟ ਨੇ ਜੰਡ ਚੱਲਦੇ ਮੈਚ ਦੇ ਵਿੱਚ ਤੋਲਵਾਂ ਦੀ ਟੀਮ ਜਿਹੜੀ ਜੇਤੂ ਰਹੀ ਹੈ ਅਗਲੇ ਮੈਚ ਦੇ ਸੇਰੀਏ ਦਾ ਪ੍ਰਸਿੱਧ ਬੁਲਾਰਾ ਸਾਡਾ ਵੀਰ ਨਿੰਮਾ ਸੇਖੇ ਵਾਲੇ ਨੇ ਗੱਲ ਕਰਨੀ ਹੈ ਨਿੰਮਾ ਸੇਖਾ ਲਿਸਟ ਜਿਹੜੀ ਸਮਾਪਤ ਹੋ ਚੁੱਕੀ ਹੈ ਜੀ ਅਗਲੇ ਮੁਕਾਬਲਿਆਂ ਦੀ ਲਿਸਟ ਜਿਹੜੀ ਖੇਡ ਮੈਦਾਨ ਦੇ ਵਿੱਚ ਪੂਰੀ ਕਰ ਦਿੱਤੀ ਜਾਵੇ ਹੁਣ ਜਿਹੜਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ ਹਮੀਦੀ ਵਰਸ ਚਾਂਗਲੀ ਦੋਨੋਂ ਟੀਮਾਂ ਦੇ ਦਰਮਿਆਨ ਜਿਹੜਾ ਮੇਰੇ ਵੀਰਿਓ ਖੇਡ ਮੈਦਾਨ ਦੇ ਵਿੱਚ ਬਹੁਤ ਤਕੜਾ ਮੁਕਾਬਲਾ ਖੇਡਿਆ ਜਾਣਾ ਹੈ ਕਿ ਜਿੱਥੇ ਵੱਡੇ ਵੱਡੇ ਹੋ ਭਲਵਾਨ ਜੀ ਬੜੀ ਉੱਚੀ ਹੈ ਪੰਜਾਬ ਦੀ ਤਾਂ ਸ਼ਾਨ ਜੀ ਕਿ ਪੈਂਦੀਆਂ ਕਬੱਡੀਆਂ ਤੇ ਆਪਣੇ ਘੋਲ ਮਿੱਤਰੋ ਹੈ ਨੀ ਰੰਗਲੇ ਪੰਜਾਬ ਜਿਹਾ ਹੋਰ ਮਿੱਤਰੋ ਹੈ ਨੀ ਰੰਗਲੇ ਪੰਜਾਬ ਜਿਹਾ ਹੋਰ ਮਿੱਤਰੋ ਅੱਜ ਦੇ ਸਾਡੇ
ਖੇਡ ਮੇਲੇ ਦੇ ਆਫੀਸ਼ੀਅਲ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ ਕਾਕਾ ਕਮੇਣੀਆਂ ਜੀ ਬਲਵਿੰਦਰ ਅਲਕੜਾ ਜੀ ਕਸ਼ਮੀਰ ਘਰਾਤਿਓ ਇਹਨਾਂ ਸਾਰੇ ਵੀਰਾਂ ਦਾ ਵੱਡਾ ਧੰਨਵਾਦ ਹੈ ਹਰਮੇਲ ਸਿੰਘ ਜੀ ਨਾਲ ਜਿਨ੍ਹਾਂ ਨਾਲ ਭਰਾਵਾਂ ਵਾਲਾ ਪਿਆਰ ਹੈ ਸਾਡੇ ਵੀਰਾਂ ਦਾ ਚਾਂਗਲੀ ਦੀ ਟੀਮ ਹੈ ਉਹ ਜਿਹੜੀ ਪਿੰਡ ਵਾਲੇ ਪਾਸੇ ਹੈ ਚਾਂਗਲੀ ਪਿੰਡ ਵਾਲੇ ਪਾਸੇ ਔਰ ਦੂਜੇ ਪਾਸੇ ਜਿਹੜੀ ਟੀਮ ਖੇਡ ਮੈਦਾਨ ਦੇ ਵਿੱਚ ਹਮੀਦੀ ਦੀ ਪਹੁੰਚ ਚੁੱਕੀ ਹੈ ਮੇਰੇ ਵੀਰੋ ਮੁਕਾਬਲਾ ਬਹੁਤ ਤਕੜਾ ਖੇਡਿਆ ਜਾਣਾ ਹੈ ਇੱਧਰ ਪਹਿਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕੰਗਣ ਮਾਲ ਪਿੰਡ ਹੈ ਇਸ ਨਾਜਨ ਦਾ ਤੋਤਾ ਨਾਮ ਹੈ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਤੋਤਾ ਕੰਗਣ ਵਾਲੀਆ ਕਬੱਡੀ ਪਾ ਰਿਹਾ ਹੈ ਕੰਗਣ ਗਾਲੀਆ ਕੀਤਾ ਕਹਿੰਦੇ ਸੁਪਰ ਸਟਾਰ ਰਿਹਾ ਖੇਡ ਕਬੱਡੀ ਦਾ ਪਰ ਇੱਧਰ ਮੇਰੇ ਵੀਰੋ ਇਸ ਵੇਲੇ ਤੋਤਾ ਕੰਗਣ ਵਾਲੀਆ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਅਗਲੀ ਕਬੱਡੀ ਕੋਲਡ ਪਿੰਡ ਜਿੱਥੇ ਸੰਦੀਪ ਝੱਲੀ ਨੇ ਪ੍ਰਸਿੱਧ ਕੀਤਾ ਗੱਲ ਪੁਰਾਣੇ ਸਮਿਆਂ ਦੇ ਵਿੱਚ ਕੋਲਡ ਦੇ ਫੌਜੀ ਦਾ ਨਾਂ ਚੱਲਿਆ ਉਸੇ ਨਗਰ ਦਾ ਗੁਰਮੀਤ ਸਿੰਘ ਬਿੱਤੂ ਕੋਲਡ ਵਾਲਾ ਮੇਰੇ ਵੀਰੋ ਸੱਠ ਬਾਪ ਦੇ ਵਿੱਚ ਇਸ ਨਾਜਨ ਦਾ ਬਹੁਤ ਨਾਮ ਹੈ ਅੱਜ ਕਬੱਡੀ 75 ਦੇ ਵਿੱਚ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਇਸ ਵੇਲੇ ਰੇਡ ਪਾਈ ਹੋਈ ਇਸ ਨਾਜਨ ਦੀ ਦੂਜੇ ਪਾਸੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਚਾਂਗਲੀ ਵਾਲਾ ਪਰ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਅਮਨ ਨਾਜਨ ਚਾਂਗਲੀ ਦੀ ਤਰਫੋਂ ਪਾਉਂਦਾ ਹੋਇਆ ਚਾਂਗਲੀ ਦੇ ਵਿੱਕੀ ਦਾ ਚਾਂਗਲੀ ਦੇ ਪਿੰਦਰ ਦਾ ਚਾਂਗਲੀ ਦੇ ਚੈਨੇ ਉਹਨਾਂ ਦਾ ਨਾਂ ਚੱਲਦਾ ਪਰ ਇੱਧਰ ਅਮਨ ਉਸੇ ਨਗਰ ਦਾ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ ਚਾਰ ਜਾਫੀ ਨੇ ਹਲਕੀ ਦਿੱਤੀ ਹੋਈ ਝਕਾਨੀ ਇਸ ਨੌਜਵਾਨ ਨੂੰ ਔਰ ਲੱਭੀ ਲੱਗਣ ਦੀ ਟਰਾਈ ਕੀਤੀ ਪਰ ਮੁੰਡਾ ਹੱਥ ਨਹੀਂ ਟਿਕਣ ਦੇ ਰਿਹਾ ਔਰ ਅੰਕ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਧਾਵੀ ਦੇ ਲਈ ਜੁੜਦਾ ਹੋਇਆ ਅਗਲੀ ਕਬੱਡੀ ਗੁਰਮੀਤ ਸਿੰਘ ਬਿੱਤੂ ਕੋਲਡ ਦੀ ਧਰਤੀ ਦਾ ਕਿ ਕੋਲਡ ਦਾ ਫੌਜੀ ਜਹਾਜ਼ ਟੁੱਟ ਕੇ ਸੀ ਲਾਉਂਦਾ ਕੌਕਿਆਂ ਦਾ ਵਾਜ ਰਿਹਾ ਗੁੱਟ ਤੋਂ ਮਨਾਉਂਦਾ ਕਿ ਜਾਫੀਆਂ ਚ ਜਾਫੀ ਬੰਨਿਆ ਸੀ ਜਗਤਾਰ ਨੂੰ ਕਿ ਯਾਰ ਰੋਕਦਾ ਸੀ ਉਹੀ ਵਾਜੇ ਖਾਨੇ ਦੇ ਵਿਰਾਟ ਨੂੰ ਕੰਗਣ ਵਾਲ ਵਰਸ ਜੀ ਟੁੱਡੀ ਕੇ ਇਹ ਦੋਨੋਂ ਟੀਮਾਂ ਅਗਲੇ ਮੁਕਾਬਲੇ ਦੇ ਲਈ ਖੇਡ ਮੈਦਾਨ ਦੇ ਵਿੱਚ ਆ ਜਾਣ ਕੰਗਣ ਵਾਲ ਵਰਸੀ ਟੁੱਡੀ ਕੇ ਇੱਧਰ ਤੋਤਾ ਕਬੱਡੀ ਪਾ ਰਿਹਾ ਇੱਕ ਸਹਾਰ ਵਾਲਾ ਤੋਤਾ ਪਰ ਇੱਧਰ ਕੰਗਣ ਵਾਲ ਪਿੰਡ ਹੈ ਇਸ ਨੌਜਵਾਨ ਦਾ ਔਰ ਦੂਜੇ ਪਾਸੇ ਖੇਡ ਮੈਦਾਨ ਦੇ ਰਵੀਰੋ ਹੈਲੋ ਇੱਕ ਮਿੰਟ ਵੇਲੇ ਕੱਟੀ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਪ੍ਰਧਾਨ ਮੈਨੇਜਮੈਂਟ ਕਮੇਟੀ ਸ੍ਰੀ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਸਾਡੇ ਮੁੱਖ ਮਹਿਮਾਨ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ ਸਵਾਗਤੀ ਕਮੇਟੀ ਉਹਨਾਂ ਦਾ ਸਵਾਗਤ ਕਰ ਰਹੀ ਹੈ ਮੈਂ ਸਟੇਜ ਦੀ ਤਰਫੋਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਨਿੱਘੀ ਤੇ ਪਿਆਰੀ ਜੀਆਂ ਆਖਦੇ ਆ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਪ੍ਰਧਾਨ ਮੈਨੇਜਮੈਂਟ ਕਮੇਟੀ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਜਿਨ੍ਹਾਂ ਦੀ ਸਰਪ੍ਰਸਤੀ ਹੇਠ ਇਹ ਕਾਲਜ ਨੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੀ ਆ ਅਸੀਂ ਮਾਣ ਮਹਿਸੂਸ ਕਰਦੇ ਹਾਂ ਸਾਡੇ ਮੁੱਖ ਮਹਿਮਾਨ ਜੀ ਨੂੰ ਇੱਥੇ ਪਹੁੰਚਣ ਤੇ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਨਿੱਘੀ ਤੇ ਪਿਆਰੀ ਜੀਆਂ ਆ ਬਹੁਤ ਬਹੁਤ ਧੰਨਵਾਦ ਆ ਗੁੱਡੂ ਮਾਸਟਰ ਜੀ ਬਹੁਤ ਹੀ ਸਤਿਕਾਰਯੋਗ ਨੇ ਇੱਕ ਮਿੰਟ ਰਾਜੇ ਇੱਕ ਮਿੰਟ ਹਾਂਜੀ ਤੈਨੂੰ ਦਿੰਦਾ ਮੌਕਾ 2 ਮਿੰਟ ਬਸ ਕੱਢ ਲਓ ਮਾਈਕ ਕੱਟ ਸਾਡੇ ਮੁੱਖ ਮਹਿਮਾਨ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਲਈ ਗਰਾਊਂਡ ਜਾ ਰਹੇ ਨੇ ਪਲੀਜ਼ ਲਾਈਨ ਅਪ ਕਰ ਲਓ ਟੀਮਾਂ ਨੂੰ ਤੁਰੰਤ ਹੀ ਲਾਈਨ ਅਪ ਕਰੋ ਅੰਪਾਇਰ ਸਾਹਿਬ ਨੂੰ ਬੇਨਤੀ ਆ ਲਾਈਨ ਅਪ ਦੋਨੇ ਟੀਮਾਂ ਦੋਨੋਂ ਟੀਮਾਂ ਜਿਹੜੀਆਂ ਲਾਈਨ ਅਪ ਕਰ ਲਈਆਂ ਜਾਣ ਬਹੁਤ ਹੀ ਪਿਆਰੀ ਖੁਸ਼ੀ ਹੈ ਇੱਕ ਮਿੰਟ ਰਾਜੇ ਇੱਕ ਮਿੰਟ ਤੈਨੂੰ ਪੁਆਇੰਟ ਦਿੰਦਾ ਟਾਈਮ ਤੇਰਾ ਹੀ ਆ ਅਸੀਂ ਮਾਣ ਮਹਿਸੂਸ ਕਰਦੇ ਹਾਂ ਸਾਡੇ ਬਹੁਤ ਹੀ ਹਰਦਿਲ ਅਜ਼ੀਜ਼ ਨੇਤਾ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਪ੍ਰਧਾਨ ਮੈਨੇਜਮੈਂਟ ਕਮੇਟੀ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਖਿਡਾਰੀਆਂ ਨੂੰ ਆਸ਼ੀਰਵਾਦ ਦੇਣ ਲਈ ਉਚੇਚੇ ਤੌਰ ਤੇ ਪਹੁੰਚੇ ਆ ਮੈਂ ਖਿਡਾਰੀਆਂ ਦੀ ਤਰਫੋਂ ਦਰਸ਼ਕਾਂ ਦੀ ਤਰਫੋਂ ਤੇ ਪ੍ਰਬੰਧਕਾਂ ਦੀ ਤਰਫੋਂ ਸਮੁੱਚੀ ਸਟੇਜ ਦੇ ਤਰਫੋਂ ਇਹਨਾਂ ਨੂੰ ਇੱਥੇ ਪਹੁੰਚਣ ਤੇ ਨਿੱਘੀ ਤੇ ਪਿਆਰੀ ਜੀ ਆਇਆਂ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਸਾਹਿਬ ਖਿਡਾਰੀਆਂ ਨੂੰ ਆਸ਼ੀਰਵਾਦ ਪਲੀਜ਼ ਲਾਈਨ ਅਪ ਕਰ ਲਓ ਯਾਰ ਅੰਬਾਲਾ ਸਾਹਿਬ ਨੂੰ ਬੇਨਤੀ ਆ ਵੀ ਲਾਈਨ ਅਪ ਕਰੋ ਇਹ ਜ਼ਰੂਰੀ ਰਸਮਾਂ ਹੁੰਦੀਆਂ ਨੇ ਆਸ਼ੀਰਵਾਦ ਦੇਣਾ ਖਿਡਾਰੀਆਂ ਨੂੰ ਇਹਨਾਂ ਮਹਾਨ ਸ਼ਖਸੀਅਤਾਂ ਤੋਂ ਜ਼ਰੂਰੀ ਆ ਜਿਹੜੇ ਬੜੇ ਕੀਮਤੀ ਸਮੇਂ 'ਚ ਸਮਾਂ ਕੱਢ ਕੇ
ਇਹਨਾਂ ਖਿਡਾਰੀਆਂ ਨੂੰ ਤੇ ਪ੍ਰਬੰਧਕਾਂ ਨੂੰ ਹੌਸਲਾ ਅਫਜ਼ਾਈ ਕਰਨ ਲਈ ਪਹੁੰਚਦੇ ਨੇ ਸੋ ਅਸੀਂ ਮਾਣ ਮਹਿਸੂਸ ਕਰਦੇ ਹਾਂ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਸਾਹਿਬ ਦਾ ਇੱਥੇ ਪਹੁੰਚਣ ਤੇ ਕੋਟਨ ਕੋਟ ਧੰਨਵਾਦ ਖਿਡਾਰੀਆਂ ਨੂੰ ਆਸ਼ੀਰਵਾਦ ਦੇ ਰਹੇ ਨੇ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਗਰਾਊਂਡ ਦੇ ਵਿੱਚ ਦੋਨੇ ਟੀਮਾਂ ਨੂੰ ਆਸ਼ੀਰਵਾਦ ਦੇ ਰਹੇ ਨੇ ਸਾਡੇ ਨੌਜਵਾਨ ਨੇਤਾ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਪ੍ਰਧਾਨ ਮੈਨੇਜਮੈਂਟ ਕਮੇਟੀ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਉਹਨਾਂ ਦਾ ਸਵਾਗਤ ਕਰ ਰਹੀ ਹੈ ਸਮੁੱਚੀ ਪ੍ਰਬੰਧਕੀ ਟੀਮ ਸੁੱਚੀ ਸਵਾਗਤੀ ਕਮੇਟੀ 37ਵਾਂ ਪ੍ਰਧਾਨ ਗੁਰਦੇਵ ਸਿੰਘ ਸੰਘੇੜਾ ਯਾਦਗਾਰੀ ਖੇਡ ਮੇਲੇ ਤੇ ਪਹੁੰਚਣ ਲਈ ਜੋ ਸ਼੍ਰੀ ਪ੍ਰੇਮ ਚੰਦ ਜੀ ਅਗਰਵਾਲ ਹੋਣਾ ਦੀ ਯਾਦ ਨੂੰ ਸਮਰਪਿਤ ਆ ਸੋ ਪਾਲੀ ਸੰਘੇੜਾ ਸਪੋਰਟਸ ਐਂਡ ਵੈਲਫੇਅਰ ਕਲੱਬ ਅਤੇ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਰਜਿਸਟਰ ਸੰਘੇੜਾ ਵੱਲੋਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੇਨਤੀ ਸਵੀਕਾਰਦੇ ਹੋਏ ਆਪਣੀ ਹਾਜ਼ਰੀ ਲਵਾਈ ਆ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਪ੍ਰਧਾਨ ਮੈਨੇਜਮੈਂਟ ਕਮੇਟੀ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਬਹੁਤ ਬਹੁਤ ਧੰਨਵਾਦ ਨਿੱਘੀ ਤੇ ਪਿਆਰੀ ਜੀ ਆਇਆਂ ਆ ਹੈਲੋ ਹੈਲੋ ਚਲਾਓ ਮੈਚ ਪਹੁੰਚਾ ਦਿਓ ਭਾਈ ਹੈਲੋ ਹਾਂਜੀ ਗੰਗਨ ਬਾਲ ਵਰਸੀ ਟੁੱਡੀ ਕੇ ਦਾ ਜਿਹੜਾ ਮੁਕਾਬਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ ਇਹ ਦੋਨੋਂ ਟੀਮਾਂ ਜਿਹੜੀਆਂ ਸੈਂਟਰ ਲੈਣ ਦੇ ਉੱਤੇ ਆ ਜਾਣ ਗੰਗਨ ਬਾਲ ਵਰਸੀ ਟੁੱਡੀ ਕੇ ਔਰ ਅਗਲਾ ਮੁਕਾਬਲਾ ਵੀ ਸੀਪਾ ਜੀ ਮੈਨੂੰ ਜਾਣਕਾਰੀ ਦਿਓ ਜਾਂ ਲਿਸਟ ਜਿਹੜੀ ਖੇਡ ਮੈਦਾਨ ਦੇ ਵਿੱਚ ਪੁੱਜਦੀ ਕਰ ਦਿਓ ਇਹ ਵੀ ਮੇਰੀ ਬੇਨਤੀ ਹੈ ਪ੍ਰਬੰਧਕ ਵੀਰਾਂ ਦੇ ਚਰਨਾਂ ਦੇ ਵਿੱਚ ਵੀ ਲਿਸਟ ਜਿਹੜੀ ਸਮੇਂ ਅਨੁਸਾਰ ਮੇਰੇ ਕੋਲ ਪੁੱਜਦੀ ਕਰਦਿਆ ਕਰੋ ਤਾਂ ਜੋ ਫਿਰ ਬਾਅਦ ਦੇ ਵਿੱਚ ਆਖ ਦਿੰਦੇ ਨੇ ਵੀ ਬਲਾਰਾ ਨਹੀਂ ਬੋਲ ਰਿਹਾ ਹੈਲੋ ਤਾਰੂਲ ਵਰਸਿਸ ਨੱਥੋ ਏਡੀ ਅੱਜ 37ਵਾਂ ਪ੍ਰਧਾਨ ਗੁਰਦੇਵ ਸਿੰਘ ਸੰਘੇੜਾ ਯਾਦਗਾਰੀ ਖੇਡ ਮੇਲਾ ਜੋ ਕਿ ਪ੍ਰੇਮ ਚੰਦ ਅਗਰਵਾਲ ਦੀ ਯਾਦ ਨੂੰ ਸਮਰਪਿਤ ਹੈ ਅਖੀਰਲੇ ਦਿਨ ਦੇ ਵਿੱਚ ਪਹੁੰਚਿਆ ਹੈ ਅੱਜ ਅਸੀਂ ਕਬੱਡੀ 62 ਕਿਲੋ ਕਬੱਡੀ 75 ਕਿਲੋ ਅਤੇ ਓਪਨ ਦੇ ਮੁਕਾਬਲੇ ਕਰਵਾਉਣੇ ਨੇ ਅੱਜ ਸਾਡੇ ਦਰਮਿਆਨ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਭੋਲਾ ਸਿੰਘ ਵਿਰਕ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਸਾਡੇ ਸੋਹਣੇ ਜਿਹੇ ਸੱਦੇ ਪੱਤਰ 'ਤੇ ਇਹਨਾਂ ਨੇ ਸਾਡਾ ਸੱਦਾ ਕਬੂਲਿਆ ਸਾਡੇ ਦਰਮਿਆਨ ਪਹੁੰਚੇ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅਸੀਂ ਇਹਨਾਂ ਨੂੰ ਇੱਥੇ ਪਹੁੰਚਣ 'ਤੇ ਜੀ ਆਇਆਂ ਆਖਦੇ ਹਾਂ ਸਰਦਾਰ ਭੋਲਾ ਸਿੰਘ ਵਿਰਕ ਕੋਈ ਜਾਣ ਪਹਿਚਾਣ ਦੇ ਮਹਤਾਜ ਨਹੀਂ ਕਿਉਂਕਿ ਚੇਅਰਮੈਨ ਹੁਣੇ ਹੁਣੇ ਬਣੇ ਨੇ ਇਹਨਾਂ ਦੇ ਰਜੇਵੇਂ ਵੀ ਬਹੁਤ ਜ਼ਿਆਦਾ ਨੇ ਮਾਰਕੀਟ ਕਮੇਟੀ ਭਦੌਰ ਦੇ ਵੀ ਇਹ ਚੇਅਰਮੈਨ ਰਹਿ ਚੁੱਕੇ ਨੇ ਉਹ ਕਿਹੜਾ ਫੀਲਡ ਆ ਜਿਸ ਫੀਲਡ ਦੇ ਵਿੱਚ ਇਹਨਾਂ ਨੂੰ ਨੌਲੇਜ ਨਹੀਂ ਚਾਹੇ ਉਹ ਟਰੱਕ ਯੂਨੀਅਨ ਹੋਵੇ ਚਾਹੇ ਸੈਲਰ ਐਸੋਸੀਏਸ਼ਨ ਹੋਵੇ ਸਾਡੇ ਕਾਲਜ ਦਾ ਪ੍ਰਬੰਧ ਆ ਜਿਹੜਾ ਉਸਦੀ ਅਗਵਾਈ ਕਰ ਰਹੇ ਨੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਪਤਾ ਕਿ ਕਾਲਜ ਆ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਇਹਨਾਂ ਦੀ ਅਗਵਾਈ ਦੇ ਵਿੱਚ ਇਹਨਾਂ ਦੇ ਨਾਲ ਸਾਡੇ
ਬਹੁਤ ਹੀ ਸਤਿਕਾਰਤ ਉੱਘੀ ਸ਼ਖਸੀਅਤ ਡਾਕਟਰ ਰਣਵੀਰ ਸਿੰਘ ਜੀ ਕਿੰਗਰਾ ਪ੍ਰਿੰਸੀਪਲ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਉਹ ਵੀ ਇਹਨਾਂ ਦੀ ਟੀਮ ਦੇ ਨਾਲ ਪਹੁੰਚੇ ਨੇ ਉਹਨਾਂ ਦਾ ਵੀ ਮੈਂ ਵਿਸ਼ੇਸ਼ ਤੌਰ ਤੇ ਪਾਲੀ ਸੰਘੇੜਾ ਸਪੋਰਟਸ ਕਲੱਬ ਅਤੇ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਸੰਘੇੜਾ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਨਾਲ ਦੀ ਨਾਲ ਮੈਂ ਸਮੁੱਚੇ ਕਾਲਜ ਦੇ ਸਟਾਫ ਨੂੰ ਵੀ ਜੀ ਆਇਆਂ ਆਖਦੇ ਹਾਂ ਜਿਹਦੇ ਵਿੱਚ ਅੱਜ ਸਰਦਾਰ ਹਰਵੰਸ ਸਿੰਘ ਜੀ ਪ੍ਰੋਫੈਸਰ ਰਾਜਵਿੰਦਰ ਸਿੰਘ ਜੀ ਪ੍ਰੋਫੈਸਰ ਹਰਮੇਲ ਸਿੰਘ ਜੀ ਮੇਰੇ ਇਸ ਟੂਰਨਾਮੈਂਟ ਦੇ ਵਿੱਚ ਪੂਰਨ ਸਹਿਯੋਗ ਦੇ ਰਹੇ ਨੇ ਨਾਲ ਮੈਂ ਸਾਡੇ ਕਾਲਜ ਦੇ ਸੁਪਰਡੈਂਟ ਸਰਦਾਰ ਸੁਖਵਿੰਦਰ ਸਿੰਘ ਜੀ ਧਾਰੀਵਾਲ ਸਰਦਾਰ ਸਾਧੂ ਸਿੰਘ ਜੀ ਤਰਸੇਮ ਲਾਲ ਜੀ ਮੈਂ ਸਮੁੱਚੇ ਕਾਲਜ ਦੀ ਮੈਨੇਜਮੈਂਟ ਕਮੇਟੀ ਸਟਾਫ ਨੀ ਟੀਚਿੰਗ ਅਤੇ ਨਾਨ ਟੀਚਿੰਗ ਉਹਨਾਂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਜਿਹੜੇ ਕਿ ਸਾਨੂੰ ਪੂਰਨ ਸਹਿਯੋਗ ਦਿੰਦੇ ਨੇ ਇਹਨਾਂ ਦੇ ਸਹਿਯੋਗ ਦੇ ਨਾਲ ਹਾਂਜੀ ਤਾਰਾ ਸਿੰਘ ਜੀ ਇੱਕ ਸਕਿੰਟ ਦਿਓਗੇ ਸਾਨੂੰ ਹਾਂਜੀ ਅਸੀਂ ਸਾਈਕਲ ਰਾਊਂਡ ਦੀਆਂ 72 ਕਿਲੋ ਦੀਆਂ ਟਾਈਆਂ ਕੱਢਣ ਜਾ ਰਹੇ ਹਾਂ ਲਾਸਟ ਵਾਰ ਬੇਨਤੀ ਹੈ ਕਿ ਉਹ ਆ ਕੇ ਇੱਥੇ ਇੱਕ ਇੱਕ ਬੰਦਾ ਟੀਮ ਦਾ ਆ ਕੇ ਆਪਣੀਆਂ ਟਾਈਆਂ ਦੇਖ ਲੈਣ ਦੁਬਾਰਾ ਸਾਨੂੰ ਕੋਈ ਆਰਗੂਮੈਂਟ ਨਾ ਕਰਨ ਹੈਲੋ ਹਾਂਜੀ ਧਾਰਸੂਲ ਵਰਸੀ ਨੱਥੋ ਏਡੀ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ ਧਾਰਸੂਲ ਵਰਸੀ ਨੱਥੋ ਏਡੀ ਹੈਲੋ ਹੈਲੋ ਇੱਕ ਮਿੰਟ ਲਈ ਬਸ ਮੈਂ ਦੁਬਾਰਾ ਫਿਰ ਪਾਲੀ ਸੰਘੇੜਾ ਸਪੋਰਟਸ ਐਂਡ ਵੈਲਫੇਅਰ ਕਲੱਬ ਅਤੇ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਸੰਘੇੜਾ ਵੱਲੋਂ ਇਹਨਾਂ ਦਾ ਇੱਥੇ ਪਹੁੰਚਣ 'ਤੇ ਜੀ ਆਇਆਂ ਆਖਦੇ ਹਾਂ ਸਰਦਾਰ ਭੋਲਾ ਸਿੰਘ ਜੀ ਵਿਰਕ ਡਾਕਟਰ ਰਣਵੀਰ ਸਿੰਘ ਜੀ ਕਿੰਗਰਾ ਪ੍ਰਿੰਸੀਪਲ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਸਰਦਾਰ ਸੁਖਵਿੰਦਰ ਸਿੰਘ ਜੀ ਧਾਰੀਵਾਲ ਅਤੇ ਸਾਧੂ ਸਿੰਘ ਜੀ ਧੰਨਵਾਦ ਧਾਰਸੂਲ ਵਰਸ਼ ਜੀ ਨੱਥੋ ਏਡੀ ਇਹ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ ਧਾਰਸੂਲ ਵਰਸ਼ ਜੀ ਨੱਥੋ ਏਡੀ ਦਾ ਜਿਹੜਾ ਮੁਕਾਬਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ ਇਹ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ ਕੰਗਣ ਬਾਲ ਦੀ ਜਿਹੜੀ ਟੀਮ ਇਸ ਮੁਕਾਬਲੇ ਦੇ ਵਿੱਚ ਜੇਤੂ ਹੈ ਜੀ ਇਹ ਵੀ ਨੋਟ ਕਰ ਲਿਆ ਜਾਵੇ ਕੰਗਣ ਬਾਲ ਦੀ ਟੀਮ ਜਿਹੜੀ ਇਸ ਮੈਚ ਦੇ ਵਿੱਚ ਵਿਨ ਕਰ ਚੁੱਕੀ ਹੈ ਧਾਰਸੂਲ ਵਰਸ਼ ਜੀ ਨੱਥੋ ਏਡੀ ਇਹ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ ਹਾਂਜੀ ਨੱਥੋ ਏਡੀ ਦੀ ਟੀਮ ਨੂੰ ਜਿਹੜਾ ਆਖਰੀ ਸੱਦਾ ਅਸੀਂ ਕੱਢਣ ਜਾ ਰਹੇ ਹਾਂ ਨੱਥੋ ਏਡੀ ਦੀ ਟੀਮ ਜੋਗਾ ਵਰਸ਼ ਜੀ ਕੰਗਣ ਬਾਲ ਜਿਹੜਾ ਦੂਸਰੇ ਰਾਊਂਡ ਦਾ ਪਹਿਲਾ ਮੈਚ ਹੋਣਾ ਜੋਗਾ ਵਰਸ਼ ਜੀ ਕੰਗਣ ਬਾਲ ਇਹ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ ਜੋਗਾ ਵਰਸ਼ ਜੀ ਕੰਗਣ ਬਾਲ ਜਿਹੜਾ ਦੂਸਰੇ ਰਾਊਂਡ ਦਾ ਪਹਿਲਾ ਮੈਚ ਹੈ ਨੱਥੋ ਏਡੀ ਦੀ ਟੀਮ ਨੂੰ ਜਿਹੜਾ ਆਖਰੀ ਸੱਦਾ ਖੇਡ ਮੈਦਾਨ ਦੇ ਵਿੱਚ ਦਿੱਤਾ ਜਾ ਰਿਹਾ ਹੈ ਧਾਰਸੂਲ ਦੀ ਟੀਮ ਜਿਹੜੀ ਆ ਚੁੱਕੀ ਹੈ ਨੱਥੋ ਦੀ ਟੀਮ ਨੂੰ ਆਖਰੀ ਦਿੱਤਾ ਨੱਥੋ ਏਡੀ ਹੈਲੋ ਹਾਂਜੀ ਇੱਕ ਮਿੰਟ ਬਈ ਮੈਂ ਸਾਡੇ ਕਲੱਬ ਦੇ ਜਨਰਲ ਸਕੱਤਰ ਸਰਦਾਰ ਹਰਭਗਤ ਸਿੰਘ ਜੀ ਅਕਾਲੀ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਭੋਲਾ ਸਿੰਘ ਜੀ ਵਿਰਕ ਉਹਨਾਂ ਦਾ ਇੱਥੇ ਪਹੁੰਚਣ 'ਤੇ ਜੀ ਆਇਆਂ ਵੀ ਆਖਿਆ ਅਤੇ ਅਸੀਂ ਬੈਜ ਆਫ ਆਨਰ ਦੀ ਰਸਮ ਵੀ ਉਹਨਾਂ ਦਾ ਮਾਨ ਸਨਮਾਨ ਮੈਂ ਬੇਨਤੀ ਕਰੂੰਗਾ ਸਾਡੇ ਕਲੱਬ ਦੇ ਜਨਰਲ ਸਕੱਤਰ ਸਰਦਾਰ ਹਰਭਗਤ ਸਿੰਘ ਜੀ ਅਕਾਲੀ ਉਹ ਲਾਉਣ ਜਾ ਰਹੇ ਨੇ ਹਰਭਗਤ ਸਿੰਘ ਜੀ ਨਾਲ ਦੀ ਨਾਲ ਮੈਂ ਬੇਨਤੀ ਕਰੂੰਗਾ ਕਿ ਮਾਸਟਰ ਦਰਸ਼ਨ ਸਿੰਘ ਜੀ ਜੋ ਕਿ ਪਾਲੀ ਸੰਘੇੜਾ ਦੇ ਛੋਟੇ ਭਰਾ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੇ ਬਹੁਤ ਹੀ ਸਤਿਕਾਰਤ ਡਾਕਟਰ ਰਣਵੀਰ ਸਿੰਘ ਜੀ ਕਿੰਗਰਾ ਪ੍ਰਿੰਸੀਪਲ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਦੀ ਸੁਚੱਜੀ ਅਗਵਾਈ ਦੇ ਵਿੱਚ ਅਸੀਂ ਪੂਰੀ ਟੀਮ ਵਰਕ ਵਧੀਆ ਤੌਰ 'ਤੇ ਕੰਮ ਕਰ ਰਹੇ ਹਾਂ ਜੋ ਕਿ ਇਸ ਕਾਲਜ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਦੇ ਲਈ ਅਸੀਂ ਦਿਨ ਰਾਤ ਇੱਕ ਕਰ ਛੱਡਿਆ ਮੈਂ ਇੱਕ ਵਾਰ ਫਿਰ ਇਹਨਾਂ ਦਾ ਇੱਥੇ ਪਹੁੰਚਣ 'ਤੇ ਧੰਨਵਾਦ ਕਰਦਾ ਵੈਲਕਮ ਆਖਦਾ ਥੈਂਕ ਯੂ ਧਾਰਸੂਲ ਦੀ ਜਿਹੜੀ ਟੀਮ ਉਹ ਕਾਲਜ ਵਾਲੇ ਪਾਸੇ ਦੂਜੇ ਪਾਸੇ ਸੈਕਿੰਡ ਰਾਊਂਡ ਦਾ 75 ਕਿਲੋ ਦਾ ਸੈਕਿੰਡ ਰਾਊਂਡ ਦਾ ਫੁੱਲੀਵਾਲ ਵਰਸਜ਼ ਹਰਿਆਉ ਸੈਕਿੰਡ ਰਾਊਂਡ ਦਾ ਪਹਿਲਾ ਮੈਚ ਫੁੱਲੀਵਾਲ ਵਰਸਜ਼ ਹਰਿਆਉ ਫੁੱਲੀਵਾਲ ਵਰਸਜ਼ ਹਰਿਆਉ ਇਹ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ ਸੈਕਿੰਡ ਰਾਊਂਡ ਦਾ ਜਿਹੜਾ ਪਹਿਲਾ ਮੈਚ ਹੋਣਾ ਕਬੱਡੀ 75 ਕਿਲੋ ਦਾ ਫੁੱਲੀਵਾਲ ਵਰਸਜ਼ ਹਰਿਆਉ ਇਹ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ
ਇਧਰ ਧਾਰ ਸੂਲ ਦੀ ਤਰਫੋਂ ਕਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਹੇ ਹੈ ਦੂਜੇ ਪਾਸੇ ਮੇਰੇ ਵੀਰੇ ਝਨੇੜੀ ਵਾਲਾ ਨੌਜਵਾਨ ਇਸ ਖਿਡਾਰੀ ਨੂੰ ਡੱਕ ਲੈਣ ਦੀ ਟਰਾਈ ਕਰਦਾ ਹੋਇਆ ਆਖਰੀ ਕਬੱਡੀ ਉਸ ਨੌਜਵਾਨ ਦੀ ਪੈ ਚੁੱਕੀ ਹੈ ਹਰਿਆਣੇ ਦੇ ਤਿੰਨੋਂ ਵਰਗ ਹੇਅਰ ਸਟਾਈਲ ਹੈ ਉਸ ਨੌਜਵਾਨ ਦਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਬੋਲਿਆ ਹੋਇਆ ਧਾਰਾ ਭਰੀ ਹੋਈ ਉਡਾਨ ਉਸ ਨੌਜਵਾਨ ਦੀ ਕਿ ਯਾਰੋ ਪਹਿਲਾਂ ਜਿਹਦਾ ਮੁੱਲ ਸੀ ਕੌਡੀ ਖਾਂਦੀ ਸੀ ਬਸ ਖੇਡੋ ਕਿ ਹੁਣ ਜੋ ਵੀ ਇਹਨੂੰ ਖੇਡੋ ਵਰਸੋ ਵਿੱਚ ਨੋਟਾਂ ਦੇ ਖੇਡੋ ਕਿ ਹਾਕਮ ਵਾਲੀ ਫੜ ਲਈ ਹੁਣ ਰਫਤਾਰ ਕਬੱਡੀ ਨੇ ਕਿ ਪਿੰਡਾਂ ਵਾਲੇ ਮੁੰਡੇ ਬਣਾ ਕੇ ਸਟਾਰ ਕਬੱਡੀ ਨੇ ਆ ਪਿੰਡਾਂ ਵਾਲੇ ਗੱਭਰੂ ਬਣਾ ਕੇ ਸਟਾਰ ਕਬੱਡੀ ਨੇ ਬੇਨਤੀ ਹੈ ਅਗਲਾ ਮੁਕਾਬਲਾ ਜਿਹੜਾ ਠੁੱਲੀਵਾਲ ਵਰਸਜ ਬੋਲੇ ਮਾਸਟਰ ਜੀ ਹਾਂਜੀ ਠੁੱਲੀਵਾਲ ਵਰਸਜ ਹਰਿਆਊ ਦਾ ਇਸ ਤੋਂ ਤੁਰੰਤ ਬਾਅਦ ਹੀ ਮੈਚ ਕਰਾਇਆ ਜਾਵੇਗਾ ਸੈਕਿੰਡ ਰਾਊਂਡ ਦਾ ਪਹਿਲਾ ਮੈਚ ਠੁੱਲੀਵਾਲ ਵਰਸਜ ਹਰਿਆਊ 75 ਕੋਲੋਂ ਦਾ ਸੈਕਿੰਡ ਰਾਊਂਡ ਦਾ ਫਸਟ ਮੈਚ ਠੁੱਲੀਵਾਲ ਵਰਸਜ ਹਰਿਆਊ ਠੁੱਲੀਵਾਲ ਵਰਸਜ ਹਰਿਆਊ ਬੇਨਤੀ ਹੈ ਕਿ ਇੱਥੇ ਛੇਤੀ ਤੋਂ ਛੇਤੀ ਪਹੁੰਚ ਜਾਣ ਹਰਿਆਊ ਵਰਸਜ ਠੁੱਲੀਵਾਲ ਇਹ ਦੋਨੋਂ ਟੀਮਾਂ ਮੈਦਾਨ ਦੇ ਵਿੱਚ ਆ ਜਾਣ ਸੈਕਿੰਡ ਰਾਊਂਡ ਦਾ ਸੈਕਿੰਡ ਮੈਚ ਹੈ ਜਿਹੜਾ ਉਹ ਤਕੀਪੁਰ ਵਰਸਜ ਜੌਲਾ ਦਾ ਹੋਵੇਗਾ ਤਕੀਪੁਰ ਵਰਸਜ ਜੌਲਾ ਦਾ ਸੈਕਿੰਡ ਰਾਊਂਡ ਦਾ ਸੈਕਿੰਡ ਮੈਚ ਹੈ 75 ਕਿਲੋ ਦਾ ਇਹ ਵੀ ਨੋਟ ਕਰ ਲੈਣ ਹਾਂਜੀ ਸਾਡੇ ਦਰਮਿਆਨ ਸ੍ਰੀ ਵਿਸ਼ਨੂੰ ਸਿੰਗਲਾ ਜੀ ਐਮਡੀ ਰੇਡੀਐਂਟ ਹੋਟਲ ਬਰਨਾਲਾ ਉਹਨਾਂ ਦੇ ਮੈਨੇਜਿੰਗ ਡਾਇਰੈਕਟਰ ਪਹੁੰਚੇ ਨੇ ਉਹਨਾਂ ਨੂੰ ਵੀ ਅਸੀਂ ਇੱਥੇ ਪਹੁੰਚੇ ਤੇ ਜੀ ਆਏ ਆਖਦੇ ਹਾਂ ਜਿਹੜੇ ਕਿ 11,000 ਰੁਪਏ ਦੇ ਕੇ ਸਾਡੇ ਕਲੱਬ ਦਾ ਮਾਣ ਵੀ ਵਧਾਉਂਦੇ ਨੇ ਉਹਨਾਂ ਦੇ ਨਾਲ ਸ੍ਰੀ ਰਜੇਸ਼ ਮਿੱਤਲ ਜੀ ਉਹ ਵੀ ਪਹੁੰਚੇ ਨੇ ਜਿਨ੍ਹਾਂ ਨੇ 41,000 ਰੁਪਏ ਦੇ ਕੇ ਸਾਡੇ ਕਬੱਡੀ ਓਪਨ ਦਾ ਸੈਕਿੰਡ ਇਨਾਮ ਰਾਮ ਲਾਲ ਪਾਲ ਸਿੰਘ ਆਰਤੀ ਬਰਨਾਲਾ ਵੱਲੋਂ ਦਿੱਤਾ ਜਾਂਦਾ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਏ ਆਖਦੇ ਹਾਂ ਮੈਂ ਰੈਫਰੀ ਸਾਹਿਬਾਨਾਂ ਨੂੰ ਬੇਨਤੀ ਕਰੂੰਗਾ ਕਿ ਮੈਚ ਹੈ ਜਿਹੜਾ ਇਹ ਆਪਾਂ ਲਗਾਤਾਰ ਹਾਂਜੀ ਜਾਰੀ ਰੱਖਣਾ ਗਾ ਜ਼ਰੂਰ ਮੈਂ ਅੱਜ ਦੇ ਮੁੱਖ ਮਹਿਮਾਨ ਸਰਦਾਰ ਭੋਲਾ ਸਿੰਘ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਖੇਡਾਂ ਦੇ ਸੰਬੰਧ ਦੇ ਵਿੱਚ 2 ਮਿੰਟ ਦੇ ਲਈ ਤੁਹਾਡੇ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਸਰਦਾਰ ਭੋਲਾ ਸਿੰਘ ਜੀ ਫਿਰ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਹੈਲੋ ਇੱਧਰ ਹਲਕੀ ਜੀ ਸੱਟ ਲੱਗੀ ਹੈ ਉਸ ਨੌਜਵਾਨ ਨੂੰ ਠੁੱਲੀਵਾਲ ਵਰਸਜ ਹਰਿਆਊ ਠੁੱਲੀਵਾਲ ਦੀ ਜਿਹੜੀ ਟੀਮ ਬਣ ਚੁੱਕੀ ਹੈ ਹਰਿਆਊ ਦੀ ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ ਆ ਜਾਵੇ ਇੱਧਰ ਧਾਰ ਸੂਲ ਦੀ ਤਰਫੋਂ ਇਸ ਵੇਲੇ ਉਸ ਨੌਜਵਾਨ ਦਾ ਹਰਿਆਊ ਜੀ ਕਮੈਂਟਰ ਨੂੰ ਮੈਂ ਬੇਨਤੀ ਕਰਦਾ ਕਿ 2 ਮਿੰਟ ਦੇ ਲਈ ਬੰਦ ਕਰਨਾ ਤੈ ਸਾਰਾ ਟਾਈਮ ਹੀ ਛੋਟਾ ਜੀ ਸਾਡੇ ਸਾਰਿਆਂ ਦੀ ਬਹੁਤ ਸਤਿਕਾਰਤ ਸਨ ਪ੍ਰਧਾਨ ਸਰਦਾਰ ਗੁਰਦੇਵ ਸਿੰਘ ਜੀ ਸੰਘੇੜਾ ਸਾਹਿਬ ਉਹਨਾਂ ਦੀ ਯਾਦਗਾਰ ਵਿੱਚ 37ਵਾਂ ਟੂਰਨਾਮੈਂਟ ਜੋ ਸ਼ਹੀਦ ਊਧਮ ਸਿੰਘ ਕਲੱਬ ਅਤੇ ਸਵਰਗੀ ਸਾਡੇ ਛੋਟੇ ਵੀਰ ਪਾਲੀ ਸੰਘੇੜਾ ਸਪੋਰਟਸ ਕਲੱਬ ਪਿਛਲੇ ਲੰਮੇ ਸਮੇਂ ਤੋਂ ਬਹੁਤ ਹੀ ਸ਼ਾਨਾਮੱਤੀ ਤਰੀਕੇ ਨਾਲ ਕਰਵਾ ਰਹੇ ਨੇ ਉਸ ਦੇ ਪੰਡਾਲ ਵਿੱਚ ਅਤੇ ਸਟੇਜ ਉੱਪਰ ਬਿਰਾਜਮਾਨ ਮਾਨਯੋਗ ਡਾਕਟਰ ਰਣਵੀਰ ਸਿੰਘ ਜੀ ਕਿੰਗਰਾ ਪ੍ਰਿੰਸੀਪਲ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਬਹੁਤ ਹੀ ਸਤਿਕਾਰਤ ਸਾਡੇ ਬਲਦੇਵ ਦਾਸ ਜੀ ਮਹੰਤ ਸੰਘੇੜਾ ਔਰ ਇਸ ਕਲੱਬ ਦੇ ਅਗਵਾਈਕਾਰ ਸ਼੍ਰੀ ਰਜਨੀਸ਼ ਭੋਲਾ ਜੀ ਮੰਚ 'ਤੇ ਬਿਰਾਜਮਾਨ ਸਾਡੇ ਸ਼ਹਿਰ ਦੇ ਬਹੁਤ ਹੀ ਵੱਡੇ ਕਲੋਨਾਈਜ਼ਰ ਸ਼੍ਰੀ ਵਿਸ਼ਨੂੰ ਜੀ ਸਤਿਕਾਰਤ ਵੀਰ ਬਾਊ ਰਜੇਸ਼ ਕੁਮਾਰ ਜੀ ਔਰ ਮੰਚ ਸੰਚਾਲਨ ਅਤੇ ਇਸ ਕਲੱਬ ਦੇ ਅਗਵਾਈਕਾਰ ਪ੍ਰੋਫੈਸਰ ਤਾਰਾ ਸਿੰਘ ਜੀ ਸੰਘੇੜਾ ਸਟੇਜ ਸਕੱਤਰ ਸ਼੍ਰੀ ਸੁਖਦਰਸ਼ਨ ਕੁਮਾਰ ਜੀ ਗੁੱਡੂ ਜੋ ਇਹਨਾਂ ਖੇਡ ਮੇਲਿਆਂ ਦਾ ਸ਼ਿੰਗਾਰ ਨੇ ਸੁਪਰਡੈਂਟ ਸਰਦਾਰ ਸੁਖਵਿੰਦਰ ਸਿੰਘ ਜੀ ਔਰ ਮੰਚ 'ਤੇ ਬੈਠੇ ਹੋਰ ਵੀ ਬਹੁਤ ਸਤਿਕਾਰਤ ਸੱਜਣ ਪੰਡਾਲ ਵਿੱਚ ਖੇਡ ਦਾ ਆਨੰਦ ਮਾਣ ਰਹੇ ਦਰਸ਼ਕ ਵੀਰ ਕੋਚ ਸਾਹਿਬਾਨ ਖਿਡਾਰੀ ਵੀਰ ਫਤਿਹ ਅਰਜ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਤਾਰਾ ਸਿੰਘ ਜੀ ਨੇ ਹੁਕਮ ਕੀਤਾ ਕਿ ਖੇਡਾਂ ਦੇ ਸੰਬੰਧ ਵਿੱਚ ਕੋਈ ਗੱਲ ਕੀਤੀ ਜਾਵੇ ਪਰੰਤੂ ਅਜਿਹੇ ਮਾਹੌਲ ਦੇ ਵਿੱਚ ਲੋਕ ਖੇਡਾਂ ਦੇਖਣ ਆਉਂਦੇ ਨੇ ਸੋ ਮੇਰੀ ਬੇਨਤੀ ਤਾਂ ਹੀ ਕਿ ਬਹੁਤਾ ਸਮਾਂ ਇਹਨਾਂ ਦਰਸ਼ਕਾਂ ਦੇ ਵਿਚਕਾਰ ਨਾ ਰਿਹਾ ਜਾਵੇ ਇੱਕੋ ਇੱਕ ਬੇਨਤੀ
ਕਿ ਦੁਨੀਆ ਦੇ ਇਤਿਹਾਸ ਵਿੱਚ ਖੇਡਾਂ ਨਾਲੋਂ ਚੰਗੀ ਹੋਰ ਕੋਈ ਚੀਜ਼ ਨਹੀਂ। ਖੇਡਾਂ ਖੇਡਣ ਲਈ ਹੁੰਦੀਆਂ ਨੇ। ਇੱਕੋ ਇੱਕ ਬੇਨਤੀ ਖਿਡਾਰੀ ਵੀਰਾਂ ਲਈ ਕਿ ਕਦੇ ਖੇਡ ਨੂੰ ਜਿੱਤ ਹਾਰ ਦੇ ਮਨਸੂਬੇ ਨਾਲ ਨਹੀਂ ਖੇਡਣਾ ਚਾਹੀਦਾ, ਕਿਉਂ ਜਿੱਤਣਾ ਹਾਰਨਾ ਉਹਨਾਂ ਮਾੜੇ ਮਨਸੂਬੇ ਵਾਲੇ ਲੋਕਾਂ ਦੇ ਹਿੱਸੇ 'ਚ ਆਉਂਦਾ ਜਿਹੜੇ ਲੜਾਈਆਂ ਲੜਦੇ ਨੇ, ਕਬਜ਼ੇਕਾਰ ਹੁੰਦੇ ਨੇ। ਜਿੱਤਣਾ ਹਾਰਨਾ ਉਹਨਾਂ ਦੇ ਹਿੱਸਿਆਂ 'ਚ ਆਉਂਦਾ। ਖਿਡਾਰੀ ਦੇ ਹਿੱਸੇ ਵਿੱਚ ਸਿਰਫ ਖੇਡਣਾ ਆਉਣਾ ਚਾਹੀਦਾ, ਤਾਂ ਹੀ ਉਹ ਖਿਡਾਰੀ ਹੈ, ਤਾਂ ਹੀ ਉਹ ਖੇਡ ਆ, ਨਹੀਂ ਖੇਡ ਦਾ ਮਨੋਰਥ ਹੀ ਵਿਗੜ ਜਾਂਦਾ। ਸੋ ਨਾਲ ਹੀ ਇੱਕ ਬਹੁਤ ਵੱਡੀ ਗੱਲ ਕਿ ਚੰਗੀਆਂ ਆਦਤਾਂ ਕਦੇ ਮਹਿੰਗੀਆਂ ਨਹੀਂ ਹੁੰਦੀਆਂ, ਮਹਿੰਗੀਆਂ ਆਦਤਾਂ ਕਦੇ ਚੰਗੀਆਂ ਨਹੀਂ ਹੁੰਦੀਆਂ। ਖੇਡ ਨਾਲੋਂ ਬਿਹਤਰ ਹੋਰ ਕੋਈ ਵਧੀਆ ਆਦਤ ਨਹੀਂ, ਅਤੇ ਇਹ ਤੋਂ ਸਸਤੀ ਵੀ ਹੋਰ ਕੋਈ ਆਦਤ ਨਹੀਂ। ਸੋ ਇਸ ਲਈ ਜਿੱਥੇ ਮੈਂ ਇਹਨਾਂ ਕਲੱਬਕਾਰਾਂ ਦਾ, ਸਾਰੇ ਅਹੁਦੇਦਾਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉੱਥੇ ਮੈਂ ਮਾਣਯੋਗ ਸੰਤ ਬਲਵੀਰ ਸਿੰਘ ਜੀ ਕੁੰਨ ਸਾਹਿਬ, ਜਿਨ੍ਹਾਂ ਨੇ ਅੱਜ ਆਉਣਾ ਸੀ, ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਮੇਰੀ ਡਿਊਟੀ ਲਾਈ ਕਿ ਤੁਸੀਂ ਉੱਥੇ ਹਾਜ਼ਰੀ ਭਰਨੀ ਹੈ। ਉਹਨਾਂ ਨੇ ਆਪਦੇ ਕੋਟੇ ਦੇ ਵਿੱਚੋਂ 51,000 ਰੁਪਇਆ ਦੇਣ ਦਾ ਐਲਾਨ ਕੀਤਾ, ਕਿਰਪਾ ਕਰਕੇ ਉਹ ਵੀ ਪ੍ਰਵਾਨ ਕਰਿਓ, ਮੈਂ ਉਹਨਾਂ ਵੱਲੋਂ ਵੀ ਹਾਜ਼ਰੀ ਲਵਾਉਣਾ। ਇੱਕ ਉਹਨਾਂ ਨੇ ਹੋਰ ਕਿਹਾ ਸੀ ਕਿ 1,00,000 ਰੁਪਇਆ ਮੈਂ ਪਿਛਲੇ ਸਮੇਂ 'ਚ ਕਿਹਾ ਸੀ, ਪਰੰਤੂ ਇਸ ਪ੍ਰਬੰਧਕਾਂ ਨੇ ਹਾਲੇ ਮੈਨੂੰ ਉਹਦੀ ਲਿਸਟ ਨਹੀਂ ਦਿੱਤੀ। ਕਲੱਬ ਦੇ ਨਾਂ ਦਾ ਇੱਕ ਚਾਹੀਦਾ ਹੁੰਦਾ ਲੈਟਰ ਪੈਡ, ਮੇਰੀ ਬੇਨਤੀ ਕਿ ਉਹ ਵੀ ਦੇ ਦਿਓ, 1,00,000 ਰੁਪਇਆ ਉਹ ਵੀ ਪ੍ਰਵਾਨ ਹੋ ਚੁੱਕਿਆ। ਸੋ ਮੈਂ ਆਪਣੇ ਵੱਲੋਂ ਪ੍ਰੋਫੈਸਰ ਤਾਰਾ ਸਿੰਘ ਨੂੰ ਬੇਨਤੀ ਕਰਦਾ ਕਿ ਆਰਥਿਕ ਪੱਖੋਂ ਜਿਹੋ ਜਿਹੀ ਵੀ ਕੋਈ ਤੁਹਾਨੂੰ ਹੈਲਪ ਦੀ ਲੋੜ ਹੈ, ਤੁਸੀਂ ਆਪਣੇ ਆਪ ਮੂੰਹੋਂ ਬੋਲ ਦਿਓ, ਜਿੰਨਾ ਚੈੱਕ ਕਹੋਗੇ ਤੁਹਾਨੂੰ ਉਨਾ ਅਸੀਂ ਦੇ ਕੇ ਜਾਵਾਂਗੇ। ਦੂਸਰੀ ਬੇਨਤੀ ਕਿ ਜਿਹੜੇ ਅੱਜ ਦੇ ਟੂਰਨਾਮੈਂਟ ਦੇ ਵਿੱਚ ਫਸਟ ਅਤੇ ਸੈਕਿੰਡ ਜਿਹੜੀਆਂ ਟੀਮਾਂ ਆਉਣਗੀਆਂ, ਅਸੀਂ ਆਪਣੇ ਵੱਲੋਂ ਉਹਨਾਂ ਨੂੰ ਵੀ, ਦੋਨਾਂ ਨੂੰ 5,000 ਰੁਪਇਆ ਦੇਣ ਦਾ ਐਲਾਨ ਕਰਦੇ ਹਾਂ। ਬਾਕੀ ਇਸ ਕਲੱਬ ਦੇ ਲਈ ਜਿਹੜੀ ਮੈਂ ਪਹਿਲਾਂ ਗੱਲ ਕਰੀ ਕਿ ਤਾਰਾ ਸਿੰਘ ਜੋ ਕਹਿਣਗੇ, ਇਹਨਾਂ ਦਾ ਸਿਸਟਮ ਜੋ ਕਹੂਗਾ, ਇਹਨਾਂ ਦੇ ਸਾਥੀ ਜੋ ਕਹਿਣਗੇ, ਅਸੀਂ ਉਨੀ ਮਦਦ ਲਈ ਤਿਆਰ ਹਾਂ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਹੁਤ ਵਧੀਆ ਪ੍ਰਬੰਧ ਇਹ ਕਰਦੇ ਨੇ, ਬਹੁਤ ਵਧੀਆ ਰੁਝਾਨ ਦੀ ਕੜੀ ਦੇ ਵਜੋਂ ਇਸ ਰੁਝਾਨ ਨੂੰ ਇਹਨਾਂ ਨੇ ਕਾਇਮ ਰੱਖਿਆ ਹੋਇਆ। ਦੁਬਾਰਾ ਫਿਰ ਮੈਂ ਆਪਣੇ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਇਹਨਾਂ ਪ੍ਰਬੰਧਕਾਂ ਦਾ, ਸਮੁੱਚੀ ਪ੍ਰੈਸ ਦਾ, ਗੌਰਵ ਗਰਭ ਦਾ, ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਭੋਲਾ ਸਿੰਘ ਜੀ ਵਿਰਕ, ਜਿਨ੍ਹਾਂ ਨੇ ਅੱਜ ਸਾਡੇ ਦਰਮਿਆਨ ਇਨਾਮਾਂ ਦੀ ਵੰਡ ਕਰਨ ਦੇ ਲਈ ਸੰਤ ਬਾਬਾ ਬਲਵੀਰ ਸਿੰਘ ਜੀ ਕੁੰਨਸ, ਉਹਨਾਂ ਨੇ ਪਹੁੰਚਣਾ ਸੀ, ਉਹਨਾਂ ਦਾ ਕੋਈ ਰੁਝੇਵਾਂ ਚੰਡੀਗੜ੍ਹ ਹੋਇਆ, ਉਹਨਾਂ ਦੀ ਵੀ ਹਾਜ਼ਰੀ ਲਗਵਾਈ ਆ। ਅਸੀਂ ਸੰਤ ਬਲਵੀਰ ਸਿੰਘ ਸਕੱਤਰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸੱਦੇ ਨੂੰ ਕਬੂਲਦੇ ਹੋਏ ਸਾਡੇ ਕੋਲ ਇੱਕ ਸੁਨੇਹਾ ਜਿਹੜਾ ਉਹ ਆਪਣਾ ਪਹੁੰਚਾਇਆ। ਬਾਬਾ ਜੀ ਵੱਲੋਂ 51,000 ਰੁਪਏ ਦੇਣ ਦਾ, ਅਸੀਂ ਸਮੁੱਚੇ ਕਲੱਬ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇੱਕ ਵਾਰ ਫਿਰ ਮੈਂ ਸਰਦਾਰ ਭੋਲਾ ਸਿੰਘ ਜੀ ਵਿਰਕ, ਡਾਕਟਰ ਰਣਵੀਰ ਸਿੰਘ ਜੀ ਕਿੰਗਰਾ, ਸਰਦਾਰ ਸੁਖਵਿੰਦਰ ਸਿੰਘ ਜੀ ਧਾਲੀਵਾਲ ਸੁਪਰਡੈਂਟ, ਇਹਨਾਂ ਦਾ ਇੱਕ ਵਾਰ ਫਿਰ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਸੰਘੇੜਾ ਵੱਲੋਂ ਬਹੁਤ ਬਹੁਤ ਧੰਨਵਾਦ। ਹਾਂਜੀ, ਫੁੱਲੀਵਾਲ ਵਰਸ ਦੇ ਹਰਿਆਓ ਦਾ ਮੈਚ ਚੱਲ ਰਿਹਾ ਹੈ, ਇਸ ਦੇ ਤੁਰੰਤ ਬਾਅਦ ਹੀ ਤੱਕੀਪੁਰ ਵਰਸ ਜੌਲਾ, ਤੱਕੀਪੁਰ ਪਹੁੰਚ ਚੁੱਕੀ ਹੈ, ਜੌਲਾ ਦੇ ਪਲੇਅਰ ਸਾਡੇ ਕੋਲ ਆ ਕੇ ਰਿਪੋਰਟ ਕਰਨ। ਤੱਕੀਪੁਰ ਵਰਸ ਜੌਲਾ, ਇਸ ਤੋਂ ਅਗਲਾ ਮੈਚ ਹੈ ਮਹਿਰਾਜ ਵਰਸ ਡੇਰਾ ਚਾਂਗਲੀ, ਮਹਿਰਾਜ ਵਰਸ ਡੇਰਾ ਚਾਂਗਲੀ ਦੇ ਵੀ ਪਲੇਅਰ ਨੋਟ ਕਰ ਲੈਣ ਕਿ ਇਸ ਤੋਂ ਅਗਲੇ ਮੈਚ ਨੇ ਜਿਹੜੇ ਤੁਰੰਤ ਹੀ ਕਰਾਏ ਜਾਣਗੇ, ਕਿਉਂਕਿ ਸਾਡੇ ਕੋਲ ਓਪਨ ਦੀਆਂ ਟੀਮਾਂ ਬਹੁਤ ਜ਼ਿਆਦਾ ਪਹੁੰਚ ਚੁੱਕੀਆਂ ਨੇ। ਸੋ ਉੱਧਰ ਕਹਿੰਦਾ ਮਨੀ ਕਬੱਡੀ ਮਾਰਿਆ ਖੁੱਲੀ ਵਾਲੀ ਆ, ਉੱਧਰ ਅਕਲੀ ਵਾਲੇ ਨਾਨਕ ਦਾ ਵੀ ਨਾਂ ਚੱਲਦਾ, ਉਸ ਨੌਜਵਾਨ ਨੇ ਟਰਾਈ ਕੀਤੀ। ਅਗਲਾ ਮੈਚ ਜਿਹੜਾ ਜੌਲਾ ਮਰਸੀ ਤੱਕੀਪੁਰ, ਇਹ ਦੋਨੋਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ। ਉੱਧਰ ਕਬੱਡੀ ਪੈ ਚੁੱਕੀ ਹੈ, ਬਹੁਤਾ ਨਾਮ ਹੈ ਉਸ ਨੌਜਵਾਨ ਦਾ, ਹਰਿਆਓ ਪਿੰਡ ਮੇਰੇ ਵੀਰੇ, ਉੱਧਰ ਚਾਰ ਜਾਸੀ, ਇੱਕ ਪਾਸੇ ਰਣਦੀਪ ਹੈ, ਇੱਕ ਪਾਸੇ ਪੀਟਾ, ਰਾਮਪੁਰੇ ਦੇ ਕਬੱਡੀ ਕੱਪ ਦਾ ਬਾਸ਼ਿੰਗ ਮਸ਼ੀਨ ਜੇਤੂ, ਪਰ ਆਹ ਰਣਦੀਪ ਸਿੰਘ ਮੇਰੇ ਵੀਰੇ ਰਾਮਪੁਰੇ ਦੀ ਧਰਤੀ ਤੋਂ ਸੋਨੇ ਦੀ ਮੁੰਦੀ ਦਾ ਜੇਤੂ ਖਿਡਾਰੀ ਹੈ, ਉਸ ਵੇਲੇ ਖੇਡ ਮੈਦਾਨ ਦੇ ਵਿੱਚ ਜੱਸਾ ਲੈਂਦਾ ਹੋਇਆ ਭੱਠਲ ਸ਼ੇਖੇ ਪਿੰਡ ਦਾ, ਜਿੱਥੋਂ ਦੇ ਗੱਬਰ ਉਹਨਾਂ ਦਾ ਨਾਂ ਚੱਲਦਾ, ਔਰ ਅੰਕ ਇਸ ਵੇਲੇ ਠੁੱਲੀ ਬਾਲ ਦੀ ਟੀਮ ਦੇ ਲਈ ਜੁੜਦਾ ਹੋਇਆ। ਤੱਕੀਪੁਰ ਦੀ ਟੀਮ ਜਿਹੜੀ ਆ ਚੁੱਕੀ ਹੈ, ਜੌਲਾ ਦੀ ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ ਆ ਜਾਵੇ। ਇੱਧਰ ਕਾਲਾ ਨਾਮ ਹੈ ਠੁੱਲੀ ਬਾਲ ਪਿੰਡ, ਜਿੱਥੋਂ ਦੇ ਲਾਲੀ ਉਨੀ ਜੱਸੀ ਉਨੀ
ਬੁੱਢੇ ਉਹਨਾਂ ਦਾ ਨਾਂ ਚੱਲਦਾ ਉਸੇ ਨਗਰ ਦਾ ਮੇਰੇ ਵੀਰੋ ਕਾਲਾ ਫੁੱਲੀ ਵਾਰੀ ਕਬੱਡੀ ਪਾ ਰਿਹਾ ਉਧਰ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਪੂਰੀ ਟਰਾਈ ਕੀਤੀ ਉਸ ਨਾਇਰ ਨੂੰ ਡੱਕ ਲੈਣ ਦੀ ਪਰ ਅਗਲੀ ਕਬੱਡੀ ਹਰਦੀਪ ਸਿੰਘ ਕੀਤਾ ਹੋਇਆ ਰੱਬ ਨੂੰ ਯਾਦ ਕਿ ਉੱਠ ਕੇ ਸਵੇਰੇ ਹੈਲੋ ਇੱਕ ਮਿੰਟ ਮਿਲਿਆ ਬਈ ਸਮੁੱਚੇ ਕਲੱਬ ਵੱਲੋਂ ਸਨਮਾਨ ਕੀਤਾ ਜਾ ਰਿਹਾ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਖੜਾ ਦਾ ਸੋ ਸਮੁੱਚੀ ਪ੍ਰਬੰਧਕੀ ਕਮੇਟੀ ਨੂੰ ਬੇਨਤੀ ਆ ਵੀ ਉਹ ਕਲੱਬ ਦੀ ਤਰਫੋਂ ਸਨਮਾਨ ਦੇਣਗੇ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਚੇਅਰਮੈਨ ਮਾਰਕੀਟ ਕਮੇਟੀ ਬਰਨਾਲਾ ਪ੍ਰਧਾਨ ਮੈਨੇਜਮੈਂਟ ਕਮੇਟੀ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਸਾਡੇ ਮੁੱਖ ਮਹਿਮਾਨ ਮਾਨਯੋਗ ਸਰਦਾਰ ਭੋਲਾ ਸਿੰਘ ਜੀ ਵਿਰਕ ਸਮੁੱਚੀ ਟੀਮ ਸਨਮਾਨ ਕਰ ਰਹੀ ਆ ਸਨਮਾਨ ਪੀਸ਼ ਕੁਮਾਰ ਜੀ ਭੋਲਾ ਪ੍ਰੋਫੈਸਰ ਤਾਰਾ ਸਿੰਘ ਜੀ ਗੁਰਮੀਤ ਸਿੰਘ ਜੀ ਮਾਸਟਰ ਦਰਸ਼ਨ ਸਿੰਘ ਜੀ ਗੁਰਮੀਤ ਸਿੰਘ ਜੀ ਭਲਵਾਨ ਡਾਕਟਰ ਸਾਹਿਬ ਦਾ ਵੀ ਸਨਮਾਨ ਕਰਨਾ ਕਲੱਬ ਦੀ ਤਰਫੋਂ ਸਰਦਾਰ ਰਣਵੀਰ ਸਿੰਘ ਜੀ ਸੋ ਸਮੁੱਚੀ ਟੀਮ ਸਨਮਾਨ ਕਰ ਰਹੀ ਹੈ ਡਾਕਟਰ ਸਾਹਿਬ ਇਹਨਾਂ ਸ਼ਖਸੀਅਤਾਂ ਦਾ ਇੱਥੇ ਪਹੁੰਚਣ ਤੇ ਕੀਮਤੀ ਸਮੇਂ ਤੋਂ ਸਮਾਂ ਕੱਢਣ ਤੇ ਬਹੁਤ ਬਹੁਤ ਧੰਨਵਾਦ ਇੱਕ ਵਾਰ ਜੇਤੀ ਟੂਮਾ ਫਿਰ ਸੁਣ ਲੈ ਸਿੰਘ ਜੀ ਦੂਜਾ ਮੈਚ ਤਕੀਪੁਰ ਵਰਸਿਸ ਜੋਹਲਾ ਇਹ ਸਾਰੀਆਂ ਟੀਮਾਂ ਨੋਟ ਕਰ ਲੈਣ ਵੀ ਮੈਂ ਇੱਕ ਵਾਰ ਅਨਾਊਂਸ ਕਰਨ ਲੱਗਿਆ ਮਹਿਰਾਜ ਵਰਸਿਸ ਪਹਿਲੀ ਚੌਥਾ ਮੈਚ ਕੰਗਵਾਲ ਵਰਸਿਸ ਜੋਗਾ ਔਰ ਪੰਜਵਾਂ ਮੈਚ ਦਾਰਸੂਲ ਹਰਿਆਣਾ ਵਰਸਿਸ ਜਰਗੜੀ ਇਹ ਪਹਿਲੇ ਪੰਜ ਮੈਚ ਅਨਾਊਂਸ ਕਰ ਚੁੱਕੇ ਹਾਂ ਸਟੇਜ ਦੀ ਤਰਫੋਂ ਮਾਨਯੋਗ ਸਰ ਭੋਲਾ ਸਿੰਘ ਜੀ ਵਿਰਕ ਸਾਹਿਬ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ ਇੱਧਰ ਇਸ ਵੇਲੇ ਹਰਦੀਪ ਕਬੱਡੀ ਪਾ ਕੇ ਵਾਪਸ ਵਰਤਦਾ ਹੋਇਆ ਅਗਲੀ ਕਬੱਡੀ ਮਨੀ ਨਾਮ ਹੈ ਇਸ ਨਾਇਰ ਦਾ ਪਹਿਲੀ ਵਾਰ ਪਿੰਡ ਹੈ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਪਈ ਹੋਈ ਕਬੱਡੀ ਕਿ ਸੂਰਜ ਮਾਂ ਖੇਡ ਕਬੱਡੀ ਦਾ ਚੜ ਗਿਆ ਅੰਦਰੀ ਲਿਸ਼ਕਾ ਮਾਰੋ ਕਿ ਪਹਿਲਾਂ ਖੇਡ ਦੇ ਇਕੱਲੇ ਪੰਜਾਬੀ ਸੀ ਮਿੱਤਰੋ ਹੁਣ ਖੇਡ ਦੇ ਮੁਲਕ ਨੇ ਸਾਰੇ ਕਿ ਸੇਖੇ ਵਾਲਿਆ ਕਰੋ ਗਰੀਬ ਖਿਡਾਰੀ ਦੀ ਅੱਜ ਅੱਜ ਜਹਾਜ਼ ਵਿਦੇਸ਼ੀ ਚੱਲੇ ਮਿੱਤਰੋ ਮਾਂ ਖੇਡ ਕਬੱਡੀ ਦੀ ਹੁਣ ਹੋ ਗਈ ਬੱਲੇ ਬੱਲੇ ਉਧਰ ਅਕਲੀ ਪਿੰਡ ਦਾ ਮਾਨਕ ਬਹੁਤ ਤਕੜਾ ਜਾਫੀ ਹੈ ਮੇਰੇ ਵੀਰੋ ਖੇਡ ਕਬੱਡੀ ਦਾ ਉਸ ਨਾਇਰ ਨੇ ਇਸ ਵੇਲੇ ਜੱਫਾ ਲਾਇਆ ਤਕੀਪੁਰ ਤੇ ਜੌਲਾ ਇਹ ਟੀਮਾਂ ਜਿਹੜੀਆਂ ਤਿਆਰ ਹੋ ਜਾਣ ਅਗਲਾ ਮੁਕਾਬਲਾ ਖੇਡਣ ਦੇ ਲਈ ਤਕੀਪੁਰ ਵਰਸੀ ਜੌਲਾ ਦੇ ਦਰਮਿਆਨ ਜਿਹੜਾ ਅਗਲਾ ਮੁਕਾਬਲਾ ਖੇਡਿਆ ਜਾਣਾ ਹੈ ਮਹਿਰਾਜ ਵਰਸੀ ਤੇਰਾ ਚੰਗਲੀ ਇਹ ਟੀਮਾਂ ਵੀ ਤਿਆਰ ਹੋ ਜਾਣ ਇਧਰ ਬੱਬਾ ਕਬੱਡੀ ਪਾ ਰਹੇ ਹੈ ਦੂਜੇ ਪਾਸੇ ਰਣਦੀਪ ਸਿੰਘ ਨਾਮ ਹੈ ਇਸ ਨਾਇਰ ਜਾਫੀ ਦਾ ਪੱਠਲ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਮੇਰੇ ਵੀਰੇ ਬਹੁਤ ਤਕੜਾ ਜੱਫਾ ਲਾਉਂਦਾ ਹੋਇਆ ਕਿ ਜਾ ਸੋਧੀ ਦੀ ਦੁਨੀਆ ਚੱਲੀ ਲਾਉਂਦਾ ਜੱਫੇ ਕਰਾਰੇ ਬਈ ਸੇਖੇ ਪਿੰਡ ਦੇ ਪੱਠਲ ਤੋਂ ਡਰਦੇ ਢਾਬੀ ਸਾਰੇ ਬਈ ਸੇਖੇ ਪਿੰਡ ਦੇ ਪੱਠਲ ਤੋਂ ਮੁਕਾਬਲਾ ਜਿਹੜਾ ਸਮਾਪਤ ਹੋ ਚੁੱਕਿਆ ਟੁੱਲੀਵਾਲ ਦੀ ਟੀਮ ਜਿਹੜੀ ਉਸ ਮੈਚ ਦੇ ਵਿੱਚ ਜੇਤੂ ਹੈ ਹੁਣ ਮੈਚ ਜਿਹੜਾ ਤਕੀਪੁਰ ਤੋਂ ਜੌਲਾ ਨਾਲ ਖੇਡਿਆ ਜਾਣਾ ਹੈ ਤਕੀਪੁਰ ਵਰਸੀ ਜੌਲਾ ਹੈ ਦੋਨੋਂ ਟੀਮਾਂ ਸੈਂਟਰ ਲੈਮ ਦੇ ਉੱਤੇ ਆ ਜਾਣ ਹਾਂਜੀ ਚੌਥਾ ਮੈਚ ਵੀ ਨੋਟ ਕਰ ਲਿਆ ਜਾਵੇ ਕੰਗਣਵਾਲ ਵਰਸਿਸ ਜੋਗਾ ਚੌਥਾ ਮੈਚ ਕੰਗਣਵਾਲ ਵਰਸਿਸ ਜੋਗਾ ਔਰ ਪੰਜਵਾਂ ਮੈਚ ਜਿਹੜਾ ਉਹ ਦਾਰਸੂਲ ਵਰਸਿਸ ਜਰਗੜੀ ਦੇ ਵਿਚਕਾਰ ਖੇਡਿਆ ਜਾਵੇਗਾ ਇਹ ਨੋਟ ਕਰ ਲੈਣ ਮੇਰੇ ਇੱਕ ਮਿੰਟ ਮਿਲਿਆ ਹਾਂਜੀ ਓਪਨ ਦੀ ਕੀ ਪੋਜੀਸ਼ਨ ਆ ਦੱਸਿਓ ਮਾੜਾ ਜਿਹਾ ਹੱਥ ਖੜਾ ਕਰਕੇ ਓਪਨ ਦੀਆਂ ਕਿੰਨੀਆਂ ਕੁ ਟੀਮਾਂ ਪਹੁੰਚ ਗਈਆਂ ਓਪਨ ਦੀਆਂ ਅਸੀਂ ਇਸ ਰਾਊਂਡ ਤੋਂ ਬਾਅਦ ਥਰਡ ਰਾਊਂਡ ਦੇ ਵਿੱਚ 75 ਦੇ ਵਿੱਚ ਜਾ ਕੇ ਇਹਨਾਂ ਦੀਆਂ ਜਿਹੜੀਆਂ ਟਾਈਆਂ ਨੇ ਪਾਵਾਂਗੇ 32 ਕੁ ਟੀਮ 40 ਟੀਮਾਂ ਦੇ ਨੇੜੇ ਤੇੜੇ ਪਹੁੰਚ ਗਈਆਂ ਜੀ ਓਪਨ ਦੀ ਟੀਮਾਂ ਤਕੀਪੁਰ ਦੀ ਟੀਮ ਪਲਵਾਨ ਹੱਥ ਖੜਾ ਕਰੇ ਵੀ ਕਿੱਧਰਲੇ ਪਾਸੇ ਆ ਤਕੀਪੁਰ ਤਕੀਪੁਰ ਦੀ ਟੀਮ ਜਿਹੜੀ ਦਰਸ਼ਕ ਵੀਰੇ ਨੋਟ ਕਰ ਲਓ ਉਹ ਟੀਮ ਜਿਹੜੀ ਮਹਿਲ ਕਲਾ ਵਾਲੇ ਪਾਸੇ ਖੇਡ ਰਹੀ ਹੈ ਔਰ ਦੂਜੇ ਪਾਸੇ ਟੀਮ ਜਿਹੜੀ ਮਹਾਰਾਜ ਮਹੰਤ ਬਿਕਰਮ ਦਾਸ ਜੀ ਬਰਨਾਲਾ ਸਾਡੇ ਦਰਮਿਆਨ ਪਹੁੰਚੇ ਨੇ ਤੇ ਸਾਡੇ ਕਲੱਬ ਨੂੰ 11,000 ਰੁਪਇਆ ਉਹ ਦਿੰਦੇ ਨੇ ਅਸੀਂ ਮਹੰਤ ਬਿਕਰਮ ਦਾਸ ਬਰਨਾਲਾ ਜੀ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਅਸੀਂ ਵਿਸ਼ੇਸ਼ ਧੰਨਵਾਦੀ ਹਾਂ ਸ੍ਰੀ ਵਿਸ਼ਨੂੰ ਸਿੰਗਲਾ ਜੀ ਐਮ ਡੀ ਰੇਡੀਐਂਟ ਹੋਟਲ ਬਰਨਾਲਾ ਸ੍ਰੀ ਰਜੇਸ਼ ਕੁਮਾਰ ਜੀ
ਰਾਮ ਲਾਲ ਪਾਲ ਸਿੰਘ ਆਰਤੀ ਬਰਨਾਲਾ ਜਿਨ੍ਹਾਂ ਨੇ 41,000 ਰੁਪਏ ਦੇ ਕੇ ਸਾਡੇ ਕਲੱਬ ਦਾ ਮਾਣ ਵਧਾਇਆ। ਅਸੀਂ ਧੰਨਵਾਦੀ ਹਾਂ। ਹੈਲੋ, ਅਗਲਾ ਜਿਹੜਾ ਮੈਚ ਖੇਡਿਆ ਜਾਣਾ ਟੀਮਾਂ ਜਲਦੀ ਨਾਲ ਗਰਾਊਂਡ ਤੇ ਆ ਜਾਣ। ਮਹਾਰਾਜ ਵਰਸੂ ਜੋ ਡੇਰਾ ਚਾਗਲੀ ਦੀਆਂ ਟੀਮਾਂ ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣਦੀਆਂ ਹੈ, ਟੀਮਾਂ ਜਲਦੀ ਨਾਲ ਗਰਾਊਂਡ ਤੇ ਆ ਜਾਣ। ਲਓ ਫੇਰ ਦੇ ਮੈਦਾਨ ਦੇ ਵਿੱਚ ਕਿ ਜਾਫੀ ਦੀ ਹੈ ਜੱਗ ਤੋਂ ਲਈ ਕੌਡੀ ਦੇ ਵਿੱਚ ਡਰੀਆਂ ਠੱਲੀ ਲਾਉਂਦਾ ਜਾਫੀ ਕਰਾਰੇ ਵੀ ਚੂੜ ਚੱਕੀਏ ਪੱਪੂ ਤੋਂ, ਡਰਦੇ ਰੇਡਰ ਸਾਰੇ ਵੀ ਚੂੜ ਚੱਕੀਏ ਪੱਪੂ ਤੋਂ, ਡਰਦੇ ਰੇਡਰ ਸਾਰੇ। ਡੇਰਾ ਚਾਂਗਲੀ ਪਹੁੰਚ ਚੁੱਕਿਆ, ਮਹਾਰਾਜ ਦੀ ਟੀਮ ਹਾਲ ਤੱਕ ਪਹੁੰਚੀ ਨਹੀਂ। ਕਿਰਪਾ ਕੇ ਖਿਡਾਰੀ ਸਾਨੂੰ ਰਿਪੋਰਟ ਕਰਨ ਮਹਾਰਾਜ ਦੇ। ਮਹਾਰਾਜ ਦੀ ਟੀਮ ਪਲਵਾਨ ਜਿੱਥੇ ਵੀ ਮੇਰੀ ਆਵਾਜ਼ ਸੁਣਦੀ ਆ ਟੀਮ ਗਰਾਊਂਡ ਆਵੇ ਮਹਾਰਾਜ। ਲੈ ਫੇਰ ਦੇ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ, ਕਿ ਕੱਪੜੇ ਔਰਤਾਂ ਦੇ ਔਰਤਾਂ ਸੀਂਦੀਆਂ ਸੀ, ਕੱਪੜੇ ਔਰਤਾਂ ਦੇ ਔਰਤਾਂ ਸੀਂਦੀਆਂ ਸੀ, ਹੁਣ ਤਾਂ ਬੰਦੇ ਵੀ ਕੱਪੜੇ ਸੀਨ ਲੱਗ ਪਏ। ਕੈਂਚੀ ਮੋਟਰੇ ਨਾਲ ਚੱਲਦਾ ਸੀ ਕੰਮ ਵਧਗਾ, ਤੇ ਮੁੰਡੇ ਡਾਈਆਂ ਦੇ ਰੱਖਣ ਮਸ਼ੀਨ ਲੱਗ ਪਏ। ਕਾਰ ਮਹਿੰਗੀ ਤੇ ਕੋਠੀ ਵੀ ਪਾਉਣ ਵਧਗਾ, ਕਾਰ ਮਹਿੰਗੀ ਤੇ ਕੋਠੀ ਵੀ ਪਾਉਣ ਵਧਗਾ, ਮੁੰਡੇ ਜੱਟਾਂ ਦੇ ਵਿੱਚ ਜ਼ਮੀਨ ਲੱਗ ਪਏ। ਤੇ ਮੀਟ ਸ਼ਰਾਬ ਤਾਂ ਉਦੋਂ ਦੀ ਹੋਈ ਮਹਿੰਗੀ ਜਦੋਂ ਦੀ ਬਾਹਮਣ ਬਣ ਕੇ ਪੀਣ ਲੱਗ ਪਏ। ਮੀਟ ਸ਼ਰਾਬ ਤਾਂ ਉਦੋਂ ਦੀ ਹੋਈ ਮਹਿੰਗੀ ਓਪਨ ਕਬੱਡੀ ਦੇ ਬਾਹਮਣ ਬਣ ਕੇ ਪੀਣ ਲੱਗ ਪਏ। ਓਪਨ ਕਬੱਡੀ ਦੀਆਂ ਟੀਮਾਂ ਨੋਟ ਕਰਨ, ਕਪਿਆਲ ਅਤੇ ਭੂੰਦੜ ਦੀ ਜਿਹੜੀ ਹੈਗੀ ਆ, ਹਠੂਰ ਦੀ ਕਪਿਆਲ ਤੇ ਭੂੰਦੜ ਦੀ ਐਂਟਰੀ ਫੀਸ ਨਹੀਂ ਆਈ। ਕਿਰਪਾ ਕਰਕੇ ਮੇਰੇ ਵੀਰ ਐਂਟਰੀ ਭੇਜ ਦੇਣ ਜਲਦ ਤੋਂ ਜਲਦ। ਲਓ ਫੇਰ ਦੇ ਮੈਦਾਨ ਦੇ ਵਿੱਚ ਇੱਕ ਪਾਸੇ ਜ਼ਖਮੀ ਹੋਇਆ ਸ਼ੇਰ, ਜ਼ਖਮੀ ਸ਼ੇਰ ਦੀਆਂ ਤੋਂ ਸੁਣੀ ਦਿਖਾੜਾ ਖੜਕੇ, ਜ਼ਖਮੀ ਸ਼ੇਰ ਦੀਆਂ ਸੁਣੀ ਦਿਖਾੜਾ ਖੜਕੇ। ਲਓ ਫੇਰ ਦੇ ਮੈਦਾਨ ਦੇ ਵਿੱਚ ਹਾਂਜੀ 100 ਰੁਪਇਆ ਲੱਗਿਆ ਸ੍ਰੀ ਵਿਸ਼ਨੂੰ ਦੇਵ ਸਿੰਗਲਾ ਜੀ, ਇਹਨਾਂ ਦੀ ਰੇਟ ਤੇ 100 ਰੁਪਇਆ ਨੋਟ ਕਰ ਲਓ ਵੀ ਮੇਥੋਂ ਆ ਕੇ ਲੈ ਜਿਓ 100 ਰੁਪਇਆ ਸ੍ਰੀ ਵਿਸ਼ਨੂੰ ਸਿੰਗਲਾ ਜੀ, MD ਰੇਡੀਐਂਟ ਹੋਟਲ ਬਰਨਾਲਾ। ਲਓ ਫੇਰ ਦੇ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ, ਤੇ ਦੂਜੇ ਪਾਸੇ ਪੁੱਠੀ ਕੈਂਚੀ ਪੈ ਗਈ ਆ। ਵਾਹ ਏ ਨੌਜਵਾਨਾਂ, ਕਿ ਆਪਣੇ ਜੀ ਆਪਣੇ ਦੰਦ ਚੀਰ ਦੀ ਕੰਧ ਬੜੀ ਮਜ਼ਬੂਤੀ ਹੁੰਦੀ ਹੈ ਜਦੋਂ ਪੈ ਜੇ ਪੁੱਠੀ ਕੈਂਚੀ ਦੀ ਗੱਲ ਗਜ਼ੁਰਦੀ ਹੁੰਦੀ ਹੈ। ਸਪੈਸ਼ਲ ਇਨਾਮ ਜਦੋਂ ਪੈ ਜੇ ਪੁੱਠੀ ਕੈਂਚੀ ਵੱਲੋਂ ਦਿੱਤਾ ਜਾਂਦਾ ਗੱਲ ਗਜ਼ੁਰਦੀ ਹੁੰਦੀ ਹੈ। ਨਾਲ ਹੀ ਕਬੱਡੀ 365 ਦਾਰਤਾਂ ਮਿਲੇ ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਬਣਿਆ ਰਵੇ ਪਿਆਰ ਹੈਪੀ ਤੇ ਪ੍ਰਦੀਪ ਦੋਨਾਂ ਭਾਈਆਂ ਦਾ। ਕਬੱਡੀ 365 ਦਾਰਤਾਂ ਤੇ ਹੱਥ ਹਨ ਨਕੋਦਰ ਵਾਲੇ ਸਾਈਆਂ ਦਾ, ਕਬੱਡੀ 365 ਦਾਰਤਾਂ ਤੇ ਹੱਥ ਹੈ ਨਕੋਦਰ ਵਾਲੇ ਸਾਈਆਂ ਦਾ। ਸਾਡੇ ਵੀਰਾਂ ਨੇ ਵੱਖਰੀ ਕਹਿੰਦੇ ਕਾਰ ਕੱਢੀ ਆ ਕਬੱਡੀ 365 ਦਾਰਤਾਂ ਵਾਲਿਆਂ ਦੀ, ਅਸੀਂ ਧੰਨਵਾਦ ਕਰਦੇ ਹਾਂ। ਅੱਜ ਦੇ ਮੈਚ ਦੇ ਵਿੱਚ ਦੌਰਾਨ ਤੱਕੀਪੁਰ ਦੀ ਟੀਮ ਹੈ ਜਿਹੜੀ ਉਹ ਜੇਤੂ ਰਹੀ ਹੈ। ਤੱਕੀਪੁਰ ਨੋਟ ਕਰ ਲਓ ਜੀ, ਤੱਕੀਪੁਰ ਦੀ ਟੀਮ ਇਸ ਮੈਚ ਦੀ ਜਿਹੜੀ ਵਿਨਰ ਟੀਮ ਰਹੀ ਹੈ, ਤੱਕੀਪੁਰ ਦੀ ਟੀਮ ਨੇ ਜਿਹੜਾ ਮੁਕਾਬਲਾ ਜਿੱਤ ਲਿਆ। ਹਾਂਜੀ, ਅਸੀਂ ਬਹੁਤ ਧੰਨਵਾਦੀ ਹਾਂ ਰਾਮ ਲਾਲ ਪਾਲ ਸਿੰਘ ਆਰਤੀ ਬਰਨਾਲਾ ਜਿਨ੍ਹਾਂ ਨੇ 41,000 ਰੁਪਇਆ ਸਾਡਾ ਕਲੱਬ ਨੂੰ ਦਿੱਤਾ ਗਾ। ਚਰਨ ਸਿੰਘ ਤੁੰਗਾ ਹੇੜੀ ਕਮੇਡੀਅਨ, ਨੈਬ ਸਿੰਘ ਦੇ ਰਿਸ਼ਤੇਦਾਰ, ਮਾਸਟਰ ਦਰਸ਼ਨ ਸਿੰਘ ਜੀ ਸੰਘੇੜਾ, ਗਿੰਨੀ ਸੰਘੇੜਾ, ਇਹਨਾਂ ਵੱਲੋਂ ਵੀ 21,000 ਰੁਪਈਆ ਸਾਡੇ ਕਲੱਬ ਦਾ
मान बधाया इन्होंने वेल गोल्ड ऑस्ट्रेलिया परमजीत सिंह राजगढ़ परमपाल रिंकू तप्पा यह सारे ही सघेड़ा परिवार के नाल संबंधित ने इन्हों वालों सानू 21,000 रुपया दिता जाता असी सारिया के ही बहुत धनवादी हाँ असी विशेष तौर पर धनवादी हाँ श्री राजेश कुमार जी श्री विष्णु सिंगला जी इन्होंने भी सानू 21,000 रुपया दे के साडे क्लब का माण बधाया सोनी आस्था इनकलेव बरनाला 5100 रुपया राजेश एग्रो कैमिकल 5100 रुपया महाराज की टीम जी महाराज की टीम जी पिंड वाले पासे डेरा चागली की टीम जी टीम दर्शक भी रही मैरकर वाले पासे खेल रही है एक पासे देखो भी नौजवान ने बाजिया पाइया है यदा भी तुम वो मान सम्मान करना है ल महाराज जिले बठिंडे की टीम कहते पंजाब सब तो वड्डा पिंड महाराज मनिया जाता है सब तो वड्डा पिंड कहते लौंगोवाल मनिया जाता है दूजे नंबर से अगलिया महाराज पिंड टीम नोट कर चल रहे मैच महाराज वर्ष डेरा चांगली तो अगला मैच है जोड़ा वो कंगनवाल कंगनवाल वर्ष जी जोगा यह नोट कर लें कि छेती तो छेती ग्राउंड के पहुंचन इस तो अगला मैच है जोड़ा है दारसूल हरियाणा वर्ष जरगड़ी का मैच होगा पंजवा मैच दारसूल वर्ष जरगड़ी लो खेड के मैदान महाराज की टीम जी महल कलां वाले पासे पिंड वाले पासे टीम जी डेरा चागली की लो नौजवान सामने कबड्डी पा रहे हैं दूजे पासे आ नौजवान का कहने लाडी नाम है मेरी वीरियो रामपुरा फूल पिंड आ नौजवान का रामपुरे का लाडी नौजवान जफानी नस गया है लो आ नौजवान का कहने बरनाले डिस्ट्रिक्ट का मारनाभा पिंड आते पाला ना हो मेरी वीरियो मारनाभा पाले की कबड्डी पैंदी है राजू रैफरी हाँ जी असं विशेष धनवादी हाँ मेजर सिंह तलवंडी मनीला बारे इन्होंने भी सानू 5100 रुपये देकर साडे क्लब का माण बधाया शशिकांत चोपड़ा जी 3100 रुपया देकर साडे क्लब का माण बधाते हैं गुरमीत सिंह दयाल 11000 रुपए सुखा सिंह अमला सिंह वाला 2100 रुपए रूप सिंह समरा अभिजीत के कलां 2100 रुपए जगशीर सिंह जग्गी गल 1100 रुपए बाबा सुखदेव सिंह दुपहरा 1100 रुपए बलदेव सिंह सल्ला 1100 रुपए नेहा 1100 रुपए लो खेल के मैदान मारो ताड़िया वाह नौजवान के ना रोक कमलीए ना रोक कमलीए उड़ते अंबाजा सिंह मारते ठोकर तख्ता ताजा चौथा मैच कंगनवाल वर्षे जोगा के विचकार होना जा रहा है इस दे विचो जोगा पहुंच चुकी है कंगनवाल के खिडारी आके रिपोर्ट कर ग्राउंड के लागे जोगा टीम है जी पहुंच चुकी है कंगनवाल के खिडारी हाल तक नहीं पहुंचे कृपया आके सानू नोट कराओ लो खेल के मैदान कहते चार जाफी ने एक कन्नी कहते लाडी रामपुरे का आवी नौजवान कहते लाडी रामपुरे का रामपुरे के हड़प्पे वांगू चलता है पैर जोड़ा रेडर के लिए जुड़ता हुआ है नंबर जोड़ा चागली की टीम का है चलो नौजवान पा कबड्डी लो मारना तो पिंड कहते पाला कबड्डी पा रहा है कि बंदे बंदे कहते फर्क हुंदा है बंदे बंदे कहते फर्क हुंदा है इस गल नूं जानदा जग लोको किसे बंदे नूं वेख के खुशी मिलदी ते लगे किसे नूं वेख के अग लोको लख लुकिया लकाया नहीं रह सकदा केड़ा चोर ते केड़ा ठग लोको मक्खन बरार नूं लगदी नहीं गल चंगी पींदे सिगटा जो बन के पग लोको मक्खन बरार नूं लगदी नहीं गल चंगी पींदे सिगटा जो बन के पग लोको लो खेड़ दे मैदान दे विच पैंदी होई कबड्डी इक पासे सिंह सरदार है एक पासे के सर जाता तो जाए पर मेरा सिखी स्वरूप ना जाए पर अजकल के मुंडे कहते सर जाता तो जाए पर मेरे मूंह ते वाल ना आवे मैच की जिहड़ी समाप्ति चलते मैच विच महाराज की टीम ने मुकाबला जो जित लिया नोट कर लो जी महाराज की टीम जी विनर रही है इस मैच की ना ही हूँ जोड़ा मैच जोगा वर्सीए हाँ जी जोड़ा वालीबाल शूटिंग के मुकाबले हुए से उहदे विचों सहबाजपुरा फस्ट आ कृपाल सिंह वाला सैकेंड आ असी सहबाजपुरा की टीम नूं बधाई दिंदे आ ते कृपाल सिंह वाला टीम नूं भी बधाई दिंदे आ जिहड़े कि फस्ट ते सैकेंड इनाम जित के इस टूरनामेंट का माण बधाया इत्थे पहुंचे ने
ਕੰਗਣਵਾਲ ਜੋਤਾ ਨਰਸਿੰਘ ਕੰਗਣਵਾਲ ਦੀਆਂ ਟੀਮਾਂ ਜਿਹੜੀਆਂ ਸੈਂਟਰ ਲਾਈਨ ਤੇ ਆ ਜਾਣ ਜੋਤਾ ਨਰਸਿੰਘ ਕੰਗਣਵਾਲ ਦੀਆਂ ਟੀਮਾਂ ਦਾ ਮੈਚ ਬਹੁਤ ਤਕੜਾ ਖੇਡਿਆ ਜਾਣਾ ਹੈ ਇਸ ਤੋਂ ਅਗਲਾ ਮੈਚ ਹੋਣਾ ਉਹ ਵੀ ਨੋਟ ਕਰ ਲੈਣ ਖਿਡਾਰੀ ਦਾਰਸੂਲ ਹਰਿਆਣਾ ਵਰਸਿਸ ਜਰਗੜੀ ਇਹਦੀ ਟੀਮਾਂ ਆਪਣਾ ਮੈਚ ਹੈ ਜਿਹੜਾ ਇਸ ਤੋਂ ਕੰਗਣਵਾਲ ਵਰਸਿਸ ਜੋਗਾ ਤੋਂ ਅਗਲਾ ਮੈਚ ਹੈ ਜਿਹੜਾ ਦਾਰਸੂਲ ਵਰਸਿਸ ਹਰਿਆਣਾ ਜਰਗੜੀ ਜੋਗਾ ਵਰਸਿਸ ਕੰਗਣਵਾਲ ਦੀਆਂ ਟੀਮਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਤੇ ਆ ਜਾਣ ਜੋਗਾ ਵਰਸਿਸ ਕੰਗਣਵਾਲ ਦਾ ਮੈਚ ਖੇਡਿਆ ਜਾਣਾ ਹੈ ਇਹ ਟੀਮਾਂ ਜਿਹੜੀਆਂ ਜਲਦੀ ਨਾਲ ਗਰਾਊਂਡ ਤੇ ਆ ਜਾਣ ਪਹਿਲਾਂ ਵਰਗਾ ਪੰਜਾਬ ਹਰਿਆਣਾ ਪਹਿਲਾਂ ਵਰਗਾ ਪੰਜਾਬ ਹਰਿਆਣਾ